वाहिगुरु जी का खालसा, वाहिगुरु जी की फतेह। पंजाबी ऑडियो बुक यूट्यूब चैनल सुन रहे सारे श्रोतियों नूं मेरे स्वतंत्र कौर वल्लों प्यार भरी सत श्री अकाल। अज असी तूफाना दा शाह असवार शहीद करतार सिंह सराभा किताब दा अगला भाग पढ़न जा रहे हां। पन्ना नंबर 212 बंगालियां नाल मेल। 20वीं सदी दे मुढ़ले सालां दौरान बंगाल राष्ट्रवादी लहर दा सारिया नालों वध सरगर्म खेतर बनिया होया सी। उत्थों दे हिंदू क्रांतिकारियां दे टुटवें खिंडवें हथियारबंद कारनामियां दी देश विदेश अंदर चर्चा जोरां उत्ते सी। खास करके 23 दसंबर 1912 नूं बंगाली क्रांतिकारियां वल्लों दिल्ली विखे भारत दे वायसराय उत्ते बंब सुट्टन दी दलेराना कार्रवाई नाल देश विदेश अंदर आजादी संग्रामियां अंदर बंगाली क्रांतिकारियां दी चंगी भल बन गई सी। भावें हमले विच वायसराय दी जान बच गई सी पर इस कार्रवाई ने अंग्रेज हाकमां नूं गूंजवें शब्दां विच इह राजसी संदेश दे दिता सी कि भारत दे नौजवान गुलामी नूं बहुता चिर बर्दाश्त नहीं करनगे अते उन्हां दी आजादी दी रीझ नूं होर वध दबा के रख सकना नामुमकिन बन गया है। इस घटना दी तफ्तीश दौरान रास बिहारी बोस दा नाम मुख मुजरम वजों सामने आया सी जिस करके रास बिहारी बोस नूं रपोश होना पै गया सी। इस नाल इनकलाबी झुका रखण वाले लोकां अंदर उस दा वकार होर वध गया सी। अमरीका कनेडा अंदर पढ़ रहे बंगाली विद्यार्थियों ने अपने विशेष वर्गां चरित्र दे अनुसार बंगाल अंदर क्रांतिकारी लहर दा असलियत नालों बहुत वधवां बिंब सिरज दिता सी जिस दे नतीजे वजों गदर पार्टी दे आगुआं नूं बंगाली क्रांतिकारियां कोलों वड्डियां आसां बन गईयां सन। देश पुजदियां ही उन्हां दे मनां अंदर बंगालियां नाल संपर्क बनाउण दी काहल पै गई सी। भाई करतार सिंह सराभा ने आउंदियां ही पंजाब अंदरों बंगालियां नाल जाण पछाण रखण वाले लोकां दी भाल करनी शुरू कर दित्ती सी। करतार सिंह नूं भाई परमानंद तों कणसोह मिली कि 1907 वाली लहर दे कुछ नामवर वर्कर जिवें कपूरथला दे लाला राम सरन दास तलवाड़ लाहौर दे मेहता आनंद किशोर अते लाला केदारनाथ सहगल आदि अजे मौजूद हन अते आम ख्याल कीता जांदा है कि ओह बंगालियां दे संपर्क विच हन। पिछले दोवें सज्जण तां उस वेले तक उदासीन हो के इनकलाबी सरगर्मियां तों किनारा कर चुके सन पर लाला राम सरन दास अंदर इनकलाबी चिणग अजे भी मगदी सी। उस कोलों सराभे नूं बंगालियां नाल संपर्क करन लई कुछ सुराग मिल गए सन। तलवाड़ कोलों मिले ना पते लै के सराभा तुरंत बंगाल चला गया। उसने रास बिहारी बोस नाल संपर्क करन दा पुरजोर जतन कीता पर बंगाली दल बहुत ही गुप्त तरीके नाल काम करदा सी अते किसे नवें अते बेपेते बंदे लई रुपोश आगुआं नाल संपर्क करना इन्ना सुखाला नहीं सी पर कलकत्ते दी फेरी दौरान सराभे दी मुलाकात सर सुरेंद्र नाथ बैनर्जी नाल जरूर हो गई सी। सुरेंद्र नाथ बैनर्जी उस वेले नरम ख्याली राजसी धारा दा सब नालों प्रमुख आगू सी। सराभे ने उस नूं गदर पार्टी दे उद्देशां अते गदर करन दी व्यौंत अते जतना बारे दस्या। सचिंद्र नाथ सन्याल दे कथन अनुसार उन्हां करतार सिंह नूं उपदेश दिता कि तूं अपने संकल्प अते हिम्मत अनुसार काम करदा जा बंगाल तां सही समय ते तुहाडी सहायता करेगा ही। इस तों पता चलदा है कि बैनर्जी ने सराभे नूं बेपेते होण करके कोई लड़पला नहीं फड़ाया सी। भाई करतार सिंह सराभा नूं इह सूह मिल गई सी कि उस वेले बनारस बंगाली क्रांतिकारियां दा सरगर्म केंद्र सी जिस करके कलकत्ते तों बाद ओह बनारस चला गया पर उस नूं बंगाली दल नाल संपर्क बनाउण विच सफलता ना मिली हार के ओह पंजाब मुड़ आया। उधर भाई परमानंद झांसी दे वी कुछ बंगाली जाणू सन उन्हां राही बंगाली क्रांतिकारियां दल नाल संपर्क बनाउण दे जतन कीते गए। इस मंतव लई परमानंद ने ढाके दा चक्कर लाया। असल विच उस वेले बंगाल विच क्रांतिकारियां दे
ਕਿੰਨੇ ਹੀ ਛੋਟੇ ਛੋਟੇ ਦਲ ਸਨ ਅਤੇ ਇਹਨਾਂ ਵਿੱਚੋਂ ਹਰ ਕੋਈ ਅਸਲੀ ਕ੍ਰਾਂਤੀਕਾਰੀ ਹੋਣ ਦਾ ਦਾਅਵਾ ਕਰਦਾ ਸੀ। ਭਾਈ ਪਰਮਾਨੰਦ ਦਾ ਢਾਕੇ ਵਿੱਚ ਅਜਿਹੇ ਹੀ ਕਿਸੇ ਦਲ ਨਾਲ ਸੰਪਰਕ ਹੋਇਆ ਅਤੇ ਉਹਨਾਂ ਨੇ ਪੰਜਾਬ ਦੇ ਇਨਕਲਾਬੀਆਂ ਨੂੰ ਬੰਬ ਗੋਲੇ ਅਤੇ ਹੋਰ ਹਥਿਆਰ ਦੇਣ ਦਾ ਵਾਅਦਾ ਕੀਤਾ। ਪਰ ਬਾਅਦ ਵਿੱਚ ਪਤਾ ਚੱਲਿਆ ਕਿ ਜਿਹੜੇ ਵਿਅਕਤੀਆਂ ਨਾਲ ਭਾਈ ਪਰਮਾਨੰਦ ਦਾ ਮੇਲ ਹੋਇਆ ਸੀ ਉਹ ਜਾਅਲੀ ਸਨ ਅਤੇ ਪੰਜਾਬ ਵਾਲਿਆਂ ਕੋਲੋਂ ਪੈਸੇ ਬਟੋਰਨ ਦੇ ਮੰਤਵ ਨਾਲ ਉਹਨਾਂ ਨੇ ਹਥਿਆਰਾਂ ਬਾਰੇ ਸਾਰੀ ਗੱਲ ਬਹੁਤ ਵਧਾ ਚੜ੍ਹਾ ਕੇ ਕਹੀ ਸੀ। ਬੰਗਾਲੀਆਂ ਨਾਲ ਸੰਪਰਕ ਕਰਨ ਦੇ ਉਪਰੋਕਤ ਯਤਨ ਅਸਫਲ ਹੋ ਜਾਣ ਤੋਂ ਬਾਅਦ ਪਾਰਟੀ ਆਗੂਆਂ ਨੇ ਆਪਸੀ ਸਲਾਹ ਮਸ਼ਵਰਾ ਕਰਕੇ ਲਾਲਾ ਰਾਮ ਸਰਨ ਦਾਸ ਤਲਵਾੜ ਨੂੰ ਕਪੂਰਥਲੇ ਤੋਂ ਲਾਹੌਰ ਸੱਦਣ ਦਾ ਫੈਸਲਾ ਕੀਤਾ। ਉਹ ਗਦਰੀ ਆਗੂਆਂ ਦਾ ਸੁਨੇਹਾ ਮਿਲਣ 'ਤੇ ਉਸੇ ਵੇਲੇ ਚਲਾ ਆਇਆ। ਸਰਾਭੇ ਨੇ ਉਸ ਨੂੰ ਬੰਗਾਲੀ ਦਲ ਨਾਲ ਸੰਪਰਕ ਕਰਨ ਲਈ ਸਿੱਧਾ ਆਪ ਬਨਾਰਸ ਜਾਣ ਦੀ ਬੇਨਤੀ ਕੀਤੀ, ਜਿਹੜੀ ਉਸਨੇ ਝੱਟ ਪ੍ਰਵਾਨ ਕਰ ਲਈ। ਤਲਵਾੜ ਨਵੰਬਰ ਦੇ ਅੱਧ ਜਿਹੇ ਵਿੱਚ ਬਨਾਰਸ ਗਿਆ ਅਤੇ ਉੱਥੇ ਉਸਦੀ ਮੁਲਾਕਾਤ ਸਚਿੰਦਰ ਨਾਥ ਸਨਿਆਲ ਨਾਲ ਹੋਈ। ਸਨਿਆਲ ਬੰਗਾਲੀ ਦਲ ਦਾ ਅਹਿਮ ਕਾਰਕੁਨ ਅਤੇ ਰਾਸ ਬਿਹਾਰੀ ਬੋਸ ਦਾ ਖਾਸ ਵਿਸ਼ਵਾਸ ਪੱਤਰ ਸੀ। ਜਦੋਂ ਰਾਮ ਸਰਨ ਦਾਸ ਨੇ ਸਨਿਆਲ ਅਤੇ ਉਸਦੇ ਸਾਥੀਆਂ ਨੂੰ ਪੰਜਾਬ ਦੇ ਰਾਜਸੀ ਹਾਲਤ ਅਤੇ ਗਦਰ ਪਾਰਟੀ ਦੀਆਂ ਬਗਾਵਤਾਂ ਕਰਨ ਦੀਆਂ ਤਿਆਰੀਆਂ ਬਾਰੇ ਵਿਸਥਾਰ ਵਿੱਚ ਦੱਸਿਆ ਤਾਂ ਉਹਨਾਂ ਦੇ ਮਨ ਖੁਸ਼ੀ ਨਾਲ ਉਛਲ ਪਏ। ਉਸ ਵੇਲੇ ਉਹ ਬੰਗਾਲ ਅੰਦਰ ਇਨਕਲਾਬੀ ਦਲਾਂ ਦੀ ਆਪਸੀ ਪਾਟੋਧਾੜ ਅਤੇ ਆਮ ਬੰਗਾਲੀ ਜਨਤਾ ਦੀ ਉਦਾਸੀਨਤਾ ਨੂੰ ਦੇਖ ਕੇ ਕਾਫ਼ੀ ਢਹਿੰਦੀ ਕਲਾ ਦੇ ਰੋਹ ਵਿੱਚ ਸੀ। ਪੰਜਾਬ ਬਾਰੇ ਸੁਣ ਕੇ ਉਹਨਾਂ ਅੰਦਰ ਉਤਸ਼ਾਹ ਅਤੇ ਉਮੀਦ ਦੀ ਤਰੰਗ ਪੈਦਾ ਹੋ ਗਈ ਸੀ। ਸਨਿਆਲ ਨੇ ਆਪਣੀ ਸਵੈ ਜੀਵਨੀ ਅੰਦਰ ਉਹਨਾਂ ਦੇ ਮਨਾਂ ਉੱਤੇ ਇਸ ਮੁਲਾਕਾਤ ਦੇ ਪਏ ਉਤਸ਼ਾਹ ਮੁਖੀ ਪ੍ਰਭਾਵ ਦਾ ਜ਼ਿਕਰ ਇੰਝ ਕੀਤਾ ਹੈ। ਮੈਂ ਉਹਨਾਂ ਦਿਨਾਂ ਵਿੱਚ ਕਾਸ਼ੀ ਵਿੱਚ ਹੀ ਸੀ ਜਦੋਂ ਪੰਜਾਬ ਦਾ ਇੱਕ ਬੰਦਾ ਉੱਥੋਂ ਦੀ ਕ੍ਰਾਂਤੀ ਦੀ ਖਬਰ ਲੈ ਕੇ ਸਾਡੇ ਕੋਲ ਆਇਆ। ਜਦੋਂ ਉਸ ਦੇ ਮੂੰਹ ਤੋਂ ਸੁਣਿਆ ਕਿ ਕ੍ਰਾਂਤੀ ਕਰਨ ਲਈ 2-3 ਹਜ਼ਾਰ ਸਿੱਖ ਕਮਰ ਕਸੇ ਕਰਕੇ ਤਿਆਰ ਬੈਠੇ ਨੇ ਤਦ ਸਾਡਾ ਅੰਦਰਲਾ ਮਨ ਖੁਸ਼ੀ ਨਾਲ ਨੱਚਣ ਲੱਗ ਪਿਆ। ਭਾਵੇਂ ਕਿ ਗਦਰੀ ਰਾਸ ਬਿਹਾਰੀ ਬੋਸ ਨੂੰ ਪੰਜਾਬ ਲਿਆਉਣ ਲਈ ਬਹੁਤ ਉਦਾਵਲੇ ਸਨ, ਪਰੰਤੂ ਗੁਪਤ ਜਥੇਬੰਦੀ ਦੇ ਕਾਇਦੇ ਕਾਨੂੰਨਾਂ ਅਨੁਸਾਰ ਬੰਗਾਲੀ ਦਲ ਨੇ ਰਾਸ ਬਿਹਾਰੀ ਬੋਸ ਨੂੰ ਪੰਜਾਬ ਭੇਜਣ ਤੋਂ ਪਹਿਲਾਂ ਸਾਰੇ ਹਾਲਾਤ ਦੀ ਟੋਹ ਲੈਣ ਲਈ ਸਚਿੰਦਰ ਨਾਥ ਸਨਿਆਲ ਨੂੰ ਰਾਮ ਸਰਨ ਦਾਸ ਨਾਲ ਪੰਜਾਬ ਭੇਜਣ ਦਾ ਫੈਸਲਾ ਕੀਤਾ। ਸਨਿਆਲ ਦੀ ਜ਼ੁਬਾਨੀ, ਕਈ ਕਾਰਨਾਂ ਕਰਕੇ ਰਾਸ ਬਿਹਾਰੀ ਬੋਸ ਉਦੋਂ ਪੰਜਾਬ ਨਹੀਂ ਜਾ ਸਕੇ, ਇਸ ਲਈ ਪਹਿਲਾਂ ਉੱਥੇ ਮੇਰਾ ਜਾਣਾ ਨਿਸ਼ਚਿਤ ਹੋਇਆ ਤਾਂ ਜੋ ਮੈਂ ਪੰਜਾਬ ਦੀ ਹਾਲਤ ਆਪਣੀਆਂ ਅੱਖਾਂ ਨਾਲ ਵੇਖ ਆਵਾਂ ਅਤੇ ਸਾਰਿਆਂ ਨੂੰ ਦੱਸਾਂ ਅਤੇ ਫਿਰ ਅੱਗੇ ਪ੍ਰੋਗਰਾਮ ਬਣਾਇਆ ਜਾ ਸਕੇ। ਸਨਿਆਲ ਦੀ ਸਰਾਭੇ ਨਾਲ ਪਹਿਲੀ ਮਿਲਣੀ, ਪਹਿਲਾਂ ਹੀ ਨਿਸ਼ਚਿਤ ਹੋ ਗਿਆ ਸੀ ਕਿ ਮੈਂ ਜਲੰਧਰ ਜਾ ਕੇ ਸਿੱਖ ਨੇਤਾਵਾਂ ਨਾਲ ਮੁਲਾਕਾਤ ਕਰਾਂਗਾ। ਉਸ ਸਮੇਂ ਨਵੰਬਰ ਦਾ ਮਹੀਨਾ ਖਤਮ ਹੋਣ ਵਾਲਾ ਸੀ, ਪੱਛਮ ਵਿੱਚ ਠੰਡ ਦਾ ਮੌਸਮ ਸੀ। ਸਰਦੀਆਂ ਦੀ ਸਵੇਰ ਨੂੰ ਲੁਧਿਆਣਾ ਗੱਡੀ ਪਹੁੰਚਦਿਆਂ ਹੀ ਦੇਖਿਆ ਕਿ ਮੇਰੇ ਮਿੱਤਰ ਦੇ ਇੱਕ ਜਾਣੂ ਸਿੱਖ ਨੌਜਵਾਨ ਸਾਡੀ ਉਡੀਕ ਕਰ ਰਹੇ ਹਨ। ਮਿੱਤਰ ਨੇ ਇਹਨਾਂ ਨਾਲ ਮੇਰੀ ਜਾਣ ਪਛਾਣ ਕਰਾ ਦਿੱਤੀ, ਇਹੀ ਕਰਤਾਰ ਸਿੰਘ ਸਨ। ਇਹ ਗੱਡੀ 'ਚ ਸਵਾਰ ਹੋ ਕੇ ਸਾਡੇ ਨਾਲ ਜਲੰਧਰ ਲਈ ਰਵਾਨਾ ਹੋ ਗਏ। ਰਾਹ ਵਿੱਚ ਥੋੜ੍ਹੀ ਬਹੁਤ ਗੱਲਬਾਤ ਹੋਈ, ਉਹਨਾਂ ਤੋਂ ਪਤਾ ਲੱਗਾ ਕਿ ਇਸ ਸਮੇਂ ਲੁਧਿਆਣਾ ਵਿੱਚ 200-300 ਵਿਅਕਤੀ ਇਕੱਠੇ ਹੋਏ ਨੇ ਵੱਖੋ ਵੱਖਰੇ ਕੰਮ ਕਰਨ ਲਈ। ਇਹ ਲੋਕ ਵੱਖੋ ਵੱਖਰੇ ਪਾਸੇ ਭੇਜੇ ਜਾਣਗੇ। ਇਹ ਲੋਕ ਗੁਰਦੁਆਰੇ ਇਕੱਠੇ ਹੁੰਦੇ ਸਨ। ਬੰਗਾਲੀ ਇਨਕਲਾਬੀਆਂ ਦੀ ਸਿੱਖਾਂ ਨਾਲ ਇਤਿਹਾਸ ਵਿੱਚ ਪਹਿਲੀ ਵਾਰ ਸੰਗਰਾਮੀ ਸਾਂਝ ਪੈਣ ਜਾ ਰਹੀ ਸੀ। ਉਹਨਾਂ ਦਾ ਪੰਜਾਬ ਦੇ ਕੁਝ ਗਰਮ ਖਿਆਲੀ ਸਮਝੇ ਜਾਂਦੇ ਹਿੰਦੂ ਆਰੀਆ ਸਮਾਜੀਆਂ ਨਾਲ ਤਾਂ ਰਾਬਤਾ ਬਣਿਆ ਹੋਇਆ ਸੀ। ਸਨਿਆਲ ਦੇ ਸਵੈ ਕਥਨ ਅਨੁਸਾਰ ਦੇਸ਼ ਅੰਦਰ ਉਹਨਾਂ ਦਾ ਕਲਕੱਤੇ ਅਤੇ ਕਾਂਸ਼ੀ ਤੋਂ ਇਲਾਵਾ ਤੀਜਾ ਕੇਂਦਰ ਲਾਹੌਰ ਸੀ, ਪਰ ਸਿੱਖਾਂ ਨਾਲ ਪਹਿਲੀ ਵਾਰ ਮੇਲ ਹੋ ਰਿਹਾ ਸੀ। ਸਿੱਖਾਂ ਦੀ ਜੁਝਾਰੂ ਸਪਿਰਿਟ, ਨਿਡਰਤਾ ਅਤੇ ਬਗਾਵਤ ਦੀਆਂ ਤਿਆਰੀਆਂ ਦੇਖ ਕੇ ਜਿੱਥੇ ਉਹਨਾਂ ਦੇ ਮਨਾਂ ਅੰਦਰ ਖੁਸ਼ੀ ਅਤੇ ਉਮੀਦ ਦੀਆਂ ਲਹਿਰਾਂ ਉੱਠ ਖੜੀਆਂ ਸਨ, ਉੱਥੇ ਨਾਲ ਹੀ ਦਿਲਾਂ ਦੀ ਕਿਸੇ ਤਹਿ ਅੰਦਰ ਸਿੱਖਾਂ ਬਾਰੇ ਕੁਝ ਸ਼ੰਕੇ ਵੀ ਪਲ ਰਹੇ ਸਨ। ਸਨਿਆਲ ਦਾ ਹੇਠ ਦਿੱਤਾ ਬਿਰਤਾਂਤ ਉਹਨਾਂ ਦੀ ਇਸ ਮਨੋ ਅਵਸਥਾ ਦੀ ਸਾਫ਼ ਤਸਵੀਰ ਪੇਸ਼ ਕਰਦਾ ਹੈ। ਉਸ ਦਿਨ ਦੀ ਗੱਲ ਮੈਨੂੰ ਚੰਗੀ ਤਰ੍ਹਾਂ ਯਾਦ ਹੈ। ਗੱਡੀ ਦੇ ਡੱਬੇ ਵਿੱਚ ਅਸੀਂ ਕਈ ਵਿਅਕਤੀ ਸੀ ਅਤੇ ਸਾਰਿਆਂ ਦੇ ਹਿਰਦੇ ਵਿੱਚ ਕਈ ਤਰ੍ਹਾਂ ਦੇ ਭਾਵ ਸਨ।
ਅਸੀਂ ਤਿੰਨੇ ਕਿਤੇ ਕਿਤੇ ਇੱਕ ਅੱਧੀ ਗੱਲ ਕਰ ਲੈਂਦੇ ਸੀ, ਪਰ ਦਿਲ ਵਿੱਚ ਪਤਾ ਨਹੀਂ ਕਿੰਨੇ ਤਰ੍ਹਾਂ ਦੀਆਂ ਭਾਵਨਾਵਾਂ ਉਮੜ ਰਹੀਆਂ ਸਨ। ਮੈਂ ਸਾਰੇ ਰਸਤੇ ਇਹੀ ਸੋਚਦਾ ਗਿਆ ਕਿ ਇਸ ਸਿੱਖ ਦਲ ਦੇ ਨੌਜਵਾਨ ਪਤਾ ਨਹੀਂ ਕਿਹੋ ਜਿਹੇ ਹੋਣਗੇ, ਉਹਨਾਂ ਦੀ ਸਿੱਖਿਆ ਵਿੱਦਿਆ ਕਿਹੋ ਜਿਹੀ ਹੋਵੇਗੀ। ਇੰਨੇ ਵੱਡੇ ਉਤਸ਼ਾਹ ਨਾਲ ਭਰੇ ਇਸ ਸਮੂਹ ਨੂੰ ਅਸੀਂ ਕਿਸ ਤਰ੍ਹਾਂ ਸੰਜਮ ਵਿੱਚ ਲਿਆ ਕੇ ਆਪਣਾ ਟੀਚਾ ਹਾਸਲ ਕਰ ਸਕਾਂਗੇ ਵਰਗੇ ਸੈਂਕੜੇ ਸਵਾਲ ਸਾਰੇ ਰਾਹ ਅੰਦਰੋਂ ਅੰਦਰੀ ਮੈਨੂੰ ਤੰਗ ਕਰਦੇ ਰਹੇ। ਨਾਲ ਹੀ ਆਨੰਦ ਦਾ ਇੱਕ ਸੋਮਾ ਹਿਰਦੇ ਵਿੱਚ ਆਪ ਮੁਹਾਰੇ ਵਗਿਆ ਤੁਰਿਆ ਜਾ ਰਿਹਾ ਸੀ ਕਿ ਇਸ ਵਾਰ ਜੀਵਨ ਦਾ ਸੁਪਨਾ ਸਫਲ ਹੋਣ ਜਾ ਰਿਹਾ ਹੈ, ਜੁਗਾ ਜੁਗਾਂਤਰ ਦਾ ਹਨੇਰਾ ਇਸ ਵਾਰ ਦੂਰ ਹੋ ਜਾਏਗਾ। ਪਰ ਇੱਕ ਹੋਰ ਗੱਲ ਨੂੰ ਸੋਚਦਿਆਂ ਹੀ ਹਿਰਦਾ ਜ਼ਖਮੀ ਹੋ ਜਾਂਦਾ ਸੀ, ਉਹ ਇਹ ਕਿ ਬੰਗਾਲ ਅੱਜ ਕਿੰਨਾ ਪਛੜਿਆ ਹੋਇਆ ਹੈ। ਬੰਗਾਲ ਦੀ ਸੈਂਕੜੇ ਹਜ਼ਾਰਾਂ ਸਾਲਾਂ ਦੀ ਕਲੰਕ ਦੀ ਸਿਆਹੀ ਜਿਵੇਂ ਗਾੜੀ ਹੋ ਕੇ ਮੈਨੂੰ ਲਗਾਤਾਰ ਤੜਫਾ ਰਹੀ ਸੀ। ਇਸੇ ਕਰਕੇ ਬੰਗਾਲ ਵਿੱਚ ਜਾ ਕੇ ਕੰਮ ਕਰਨ ਦੀ ਮੇਰੀ ਇੱਛਾ ਬਹੁਤ ਸੀ। ਲੁਧਿਆਣਾ ਪਿੱਛੇ ਰਹਿ ਗਿਆ ਅਤੇ ਅਸੀਂ ਇੱਕ ਹੋਰ ਸਟੇਸ਼ਨ 'ਤੇ ਪਹੁੰਚੇ। ਕਰਤਾਰ ਸਿੰਘ ਨੇ ਬੁਲੇਟਿਨ ਨਾਂ ਦਾ ਸਮਾਚਾਰ ਪੱਤਰ ਲਿਆ। ਇਸ ਵਿੱਚ ਪੜ੍ਹਿਆ ਕਿ ਕਲਕੱਤੇ ਦੀ ਮੁਸਲਮਾਨ ਪਾੜਾ ਲੇਨ ਵਿੱਚ ਬੰਬ ਧਮਾਕਾ ਹੋਇਆ। ਸਮਾਚਾਰ ਸੀ ਕਿ ਖੁਫੀਆ ਪੁਲਿਸ ਦੇ ਡਿਪਟੀ ਸੁਪਰੀਡੈਂਟ ਸ਼੍ਰੀਮਾਨ ਬਸੰਤ ਚੈਟਰਜੀ ਦੇ ਘਰ 2-3 ਬੰਬ ਸੁੱਟੇ ਗਏ ਹਨ, ਪਰ ਬਸੰਤ ਬਾਬੂ ਇਸ ਵਾਰ ਸਾਫ਼ ਸਾਫ਼ ਬਚ ਗਏ। ਸਮਾਚਾਰ ਪੜ੍ਹ ਕੇ ਬਹੁਤ ਸਾਰੀਆਂ ਗੱਲਾਂ ਮੈਂ ਸਮਝ ਲਈਆਂ। ਇਹਨਾਂ ਬੰਬ ਗੋਲਿਆਂ ਦੇ ਫਟਣ ਨਾਲ ਭਾਰਤ ਵਿੱਚ ਚਾਰੇ ਪਾਸੇ ਦੇਸ਼ ਭਗਤਾਂ ਦੇ ਵਿਚਕਾਰ ਜਿਵੇਂ ਇੱਕ ਜਾਗ੍ਰਿਤੀ ਜਿਹੀ ਦਿਸ ਪੈਂਦੀ ਸੀ। ਸਾਰੇ ਜਾਂ ਕਹਿ ਲਓ ਬਹੁਤੇ ਲੋਕ ਸਮਝਦੇ ਸਨ ਕਿ ਵੱਡੀ ਕ੍ਰਾਂਤੀ ਦੀ ਤਿਆਰੀ ਦਾ ਇਹ ਬਾਹਰੀ ਲੱਛਣ ਹੈ ਅਤੇ ਅਜਿਹੀਆਂ ਘਟਨਾਵਾਂ ਨਾਲ ਸਾਰਿਆਂ ਨੂੰ ਅਜਿਹੇ ਦਲ ਸੰਗਠਿਤ ਕਰਨ ਦੀ ਇੱਛਾ ਹੁੰਦੀ ਸੀ। ਉਪਰੋਕਤ ਸਮਾਚਾਰ ਪੜ੍ਹ ਕੇ ਕਰਤਾਰ ਸਿੰਘ ਬਹੁਤ ਪ੍ਰਸੰਨ ਹੋਏ, ਅੱਖਾਂ ਅੱਖਾਂ ਵਿੱਚ ਗੱਲਾਂ ਹੋਈਆਂ ਅਤੇ ਖੁਸ਼ੀ ਦਾ ਪ੍ਰਗਟਾਵਾ ਹੋਇਆ। ਇਸ ਤਰ੍ਹਾਂ ਅਸੀਂ ਜਲੰਧਰ ਪਹੁੰਚ ਗਏ। ਜਲੰਧਰ ਸਟੇਸ਼ਨ 'ਤੇ ਕਾਫ਼ੀ ਸਾਰੇ ਨੌਜਵਾਨ ਕਰਤਾਰ ਸਿੰਘ ਸਰਾਭਾ ਨੂੰ ਮਿਲਣ ਲਈ ਪਹਿਲਾਂ ਹੀ ਪਹੁੰਚੇ ਹੋਏ ਸਨ। ਸਰਾਭੇ ਨੇ ਕੁਝ ਚਿਰ ਇਹਨਾਂ ਨੌਜਵਾਨਾਂ ਨਾਲ ਗੱਲਬਾਤ ਕੀਤੀ ਅਤੇ ਫਿਰ ਉਹਨਾਂ ਨੂੰ ਵਿਦਾ ਕਰਨ ਤੋਂ ਬਾਅਦ ਉਹ ਸੁਨਿਆਲ ਨੂੰ ਨਾਲ ਲੈ ਕੇ ਰੇਲ ਦੀ ਪਟੜੀ ਪਾਰ ਕਰਕੇ ਨੇੜਲੇ ਬਾਗ ਵਿੱਚ ਚਲੇ ਗਏ। ਉੱਥੇ ਪਾਰਟੀ ਦੇ ਕੁਝ ਕੁ ਚੁਣਵੇਂ ਵਿਅਕਤੀਆਂ ਨੂੰ ਪਹਿਲਾਂ ਹੀ ਪਹੁੰਚਣ ਦਾ ਸੁਨੇਹਾ ਲਾਇਆ ਗਿਆ ਸੀ। ਸੁਨਿਆਲ ਨੇ ਸੋਚਿਆ ਸੀ ਕਿ ਉਸ ਨੂੰ ਮਿਲਣ ਲਈ ਇਕੱਠੇ ਹੋਏ ਲੋਕ ਸ਼ਾਇਦ ਸਿਆਣੀਆਂ ਉਮਰਾਂ ਦੇ ਹੋਣਗੇ, ਜਦੋਂ ਕਿ ਉਸ ਵੇਲੇ ਉਹ ਆਪ ਅਜੇ ਛੋਟੀ ਉਮਰ ਦਾ ਹੀ ਸੀ। ਪਰ ਉਹ ਇਹ ਦੇਖ ਕੇ ਖੁਸ਼ ਹੋ ਗਿਆ ਕਿ ਇਹਨਾਂ ਵਿੱਚੋਂ ਕੋਈ ਵੀ ਅਜਿਹਾ ਨਹੀਂ ਸੀ ਜਿਸ ਦੀ ਉਮਰ ਮੇਰੇ ਤੋਂ ਬਹੁਤ ਜ਼ਿਆਦਾ ਵੱਧ ਹੋਵੇ। ਸਰਾਭੇ ਦਾ ਆਤਮ ਵਿਸ਼ਵਾਸ। ਕਰਤਾਰ ਸਿੰਘ ਸਰਾਭਾ ਸਮੇਤ ਇਕੱਠੇ ਹੋਏ ਸਾਰੇ ਵਿਅਕਤੀਆਂ ਨੂੰ ਉਸ ਦਿਨ ਰਾਸ ਬਿਹਾਰੀ ਬੋਸ ਦੇ ਆਉਣ ਦੀ ਉਮੀਦ ਸੀ। ਸੁਨਿਆਲ ਨੇ ਉਸ ਮੁਲਾਕਾਤ ਦਾ ਜ਼ਿਕਰ ਕਰਦਿਆਂ ਲਿਖਿਆ ਹੈ, ਉਸ ਦਿਨ ਕਰਤਾਰ ਸਿੰਘ, ਪ੍ਰਿਥਵੀ ਸਿੰਘ, ਅਮਰ ਸਿੰਘ ਅਤੇ ਰਾਮ ਰੱਖਾ ਤੋਂ ਇਲਾਵਾ ਸ਼ਾਇਦ ਇੱਕ ਹੋਰ ਵਿਅਕਤੀ ਸੀ। ਅਮਰ ਸਿੰਘ ਅਤੇ ਪ੍ਰਿਥਵੀ ਸਿੰਘ ਦੋਵੇਂ ਰਾਜਪੂਤ ਸਨ ਪਰ ਚਿਰਾਂ ਤੋਂ ਪੰਜਾਬ ਵਿੱਚ ਹੀ ਰਹਿ ਰਹੇ ਸਨ। ਰਾਮ ਰੱਖਾ ਬ੍ਰਾਹਮਣ ਸਨ। ਇਹ ਲੋਕ ਰਾਸ ਬਿਹਾਰੀ ਨੂੰ ਮਿਲਣ ਲਈ ਰੁਕੇ ਹੋਏ ਸਨ। ਮਿੱਤਰ ਨੇ ਮੇਰੀ ਜਾਣ ਪਛਾਣ ਇਹ ਕਹਿ ਕੇ ਕਰਾਈ ਕਿ ਰਾਸ ਬਿਹਾਰੀ ਨੂੰ ਤਾਂ ਕਿਸੇ ਖਾਸ ਕੰਮ ਕਰਕੇ ਆ ਨਹੀਂ ਸਕੇ, ਉਹਨੇ ਆਪਣੇ ਸੱਜੇ ਹੱਥ ਵਜੋਂ ਇਹਨਾਂ ਨੂੰ ਭੇਜਿਆ ਏ। ਕਰਤਾਰ ਸਿੰਘ ਨੇ ਕਿਹਾ ਕਿ ਸਾਨੂੰ ਤਾਂ ਰਾਸ ਬਿਹਾਰੀ ਨਾਲ ਕੰਮ ਏ। ਫਿਰ ਮੈਂ ਉਹਨੂੰ ਸਮਝਾਇਆ ਕਿ ਇੱਥੇ ਆਉਣ ਤੋਂ ਪਹਿਲਾਂ ਉਹ ਇੱਥੋਂ ਦੇ ਹਾਲਾਤ ਨੂੰ ਚੰਗੀ ਤਰ੍ਹਾਂ ਜਾਣ ਲੈਣਾ ਚਾਹੁੰਦੇ ਹਨ। ਇਹ ਤੋਂ ਇਲਾਵਾ ਜਿੱਦਾਂ ਦੀ ਉਹਦੀ ਹਾਲਤ ਏ ਉਸਨੂੰ ਦੇਖਦੇ ਹੋਏ ਉਹ ਕੁਝ ਸਮੇਂ ਤੱਕ ਤਾਂ ਇੱਥੇ ਨਹੀਂ ਆ ਸਕਣਗੇ। ਇਹ ਤੋਂ ਬਾਅਦ ਮੈਂ ਪੰਜਾਬ ਦੀ ਹਾਲਤ ਜਾਣਨ ਲਈ ਉਹਨਾਂ ਨੂੰ ਪੁੱਛਿਆ ਕਿ ਉਹ ਕਿੰਨੇ ਵਿਅਕਤੀ ਹਨ, ਆਪਸ ਵਿੱਚ ਕਿਸ ਤਰ੍ਹਾਂ ਮਿਲਦੇ ਜੁਲਦੇ ਅਤੇ ਤਾਲਮੇਲ ਰੱਖਦੇ ਹਨ ਅਤੇ ਉਹਨਾਂ ਦਾ ਅਸਲੀ ਨੇਤਾ ਕੌਣ ਹੈ ਆਦਿ। ਮੈਂ ਕਿਹਾ ਜਿਹੜੇ ਤੁਹਾਡੇ ਅਸਲੀ ਨੇਤਾ ਨੇ ਮੈਂ ਉਹਨਾਂ ਨਾਲ ਹੀ ਗੱਲਬਾਤ ਅਤੇ ਜਾਣ ਪਛਾਣ ਕਰਨਾ ਚਾਹਾਂਗਾ। ਅਮਰ ਸਿੰਘ ਨੇ ਕਿਹਾ ਸੱਚ ਪੁੱਛੋ ਤਾਂ ਸਾਡੇ ਵਿੱਚ ਅਸਲੀ ਨੇਤਾ ਦੀ ਬਹੁਤ ਵੱਡੀ ਕਮੀ ਹੈ ਅਤੇ ਇਸੇ ਲਈ ਸਾਨੂੰ ਰਾਸ ਬਿਹਾਰੀ ਦੀ ਲੋੜ ਹੈ। ਇੱਥੇ ਜਿੰਨੇ ਵੀ ਵਿਅਕਤੀ ਹਨ ਉਹਨਾਂ ਵਿੱਚੋਂ ਕਿਸੇ ਨੂੰ ਵੀ ਕੋਈ ਵਿਸ਼ੇਸ਼ ਜਾਣਕਾਰੀ ਨਹੀਂ ਹੈ, ਇਸੇ ਕਰਕੇ ਸਾਡੇ ਕੰਮ ਕਰਨ ਦਾ ਵੀ ਕੋਈ ਸਿਲਸਿਲਾ ਨਹੀਂ ਬਣ ਰਿਹਾ। ਸਾਨੂੰ ਬੰਗਾਲ ਤੋਂ ਸਹਾਇਤਾ ਦੀ ਲੋੜ ਹੈ।
ਬੰਗਾਲ ਵਿੱਚ ਤੁਸੀਂ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੋ ਅਤੇ ਤੁਹਾਨੂੰ ਕਾਫੀ ਤਜਰਬਾ ਹੋ ਗਿਆ ਹੈ। ਕਰਤਾਰ ਸਿੰਘ ਨੇ ਵੀ ਇਸ ਗੱਲ ਦੀ ਹਾਮੀ ਭਰੀ ਪਰ ਅਮਰ ਸਿੰਘ ਵੱਲ ਇਸ਼ਾਰਾ ਕਰਕੇ ਕਹਿਣ ਲੱਗਾ, ਦੇਖੋ ਭਾਈ ਐਦਾਂ ਹਿੰਮਤ ਕਿਉਂ ਹਾਰਦੇ ਹੋ, ਜਦੋਂ ਲੋੜ ਪਈ ਤਾਂ ਦੇਖਿਓ ਤੁਹਾਡੇ ਵਿੱਚੋਂ ਕਿੰਨਿਆਂ ਨੇ ਛੁਪੇ ਰੁਸਤਮ ਨਿਕਲਣਾ ਹੈ। ਉਸ ਦਿਨ ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗ ਗਿਆ ਕਿ ਜਿਸ ਮਹਾਨ ਕਾਰਜ ਵਿੱਚ ਇਹਨਾਂ ਨੇ ਪੈਰ ਪੁੱਟਿਆ ਹੈ ਉਹਦੇ ਵੱਡੇ ਹੋਣ ਦਾ ਅਹਿਸਾਸ ਇਹਨਾਂ ਦੀ ਨਸ ਨਸ ਵਿੱਚ ਭਰ ਗਿਆ ਹੈ ਅਤੇ ਆਪਣੀ ਸ਼ਕਤੀ ਵਿੱਚ ਕੋਈ ਕਮੀ ਸਮਝ ਕੇ ਬਾਹਰੋਂ ਕੋਈ ਸਹਾਰਾ ਲੱਭ ਰਹੇ ਹਨ। ਪਰ ਇਹਦੇ ਨਾਲ ਹੀ ਮੈਂ ਇਹ ਵੀ ਸਮਝ ਗਿਆ ਕਿ ਜੇਕਰ ਇਹਨਾਂ ਵਿੱਚ ਕੋਈ ਸੱਚੀ ਕੰਮ ਕਰਨ ਵਾਲਾ ਹੈ ਤਾਂ ਉਹ ਕਰਤਾਰ ਸਿੰਘ ਹੈ। ਮੈਂ ਉਸ ਵਿੱਚ ਜਿਸ ਤਰ੍ਹਾਂ ਦਾ ਆਤਮ ਵਿਸ਼ਵਾਸ ਵੇਖਿਆ ਉਸ ਤਰ੍ਹਾਂ ਦਾ ਆਤਮ ਵਿਸ਼ਵਾਸ ਨਾ ਹੋਣ 'ਤੇ ਕੋਈ ਵੀ ਵਿਅਕਤੀ ਵੱਡਾ ਕਾਰਜ ਨਹੀਂ ਕਰ ਸਕਦਾ। ਬਹੁਤਿਆਂ ਵਿੱਚ ਆਪਣੀ ਸ਼ਕਤੀ ਨੂੰ ਲੈ ਕੇ ਹੰਕਾਰ ਹੋਣ ਦੇ ਬਾਵਜੂਦ ਅਜਿਹੇ ਆਤਮ ਵਿਸ਼ਵਾਸ ਦੀ ਭਾਵਨਾ ਘੱਟ ਹੀ ਵੇਖੀ ਜਾਂਦੀ ਹੈ। ਹੰਕਾਰ ਅਤੇ ਆਤਮ ਵਿਸ਼ਵਾਸ ਦੋ ਵੱਖੋ ਵੱਖਰੀਆਂ ਭਾਵਨਾਵਾਂ ਹਨ। ਹੰਕਾਰ ਦੂਸਰੇ 'ਤੇ ਸੱਟ ਮਾਰਦਾ ਹੈ ਪਰ ਜਿਹੜਾ ਹੰਕਾਰ ਦੂਸਰੇ ਨਾਲ ਨੋਕ ਝੋਕ ਕੀਤੇ ਬਿਨਾਂ ਆਪਣੇ ਹਿਰਦੇ ਵਿੱਚ ਸ਼ਕਤੀ ਦੇ ਅਨੁਭਵ ਨੂੰ ਜਾਗ੍ਰਿਤ ਕਰਦਾ ਹੈ ਉਹੀ ਆਤਮ ਵਿਸ਼ਵਾਸ ਹੈ। ਅਮਰ ਸਿੰਘ ਵਿੱਚ ਆਤਮ ਵਿਸ਼ਵਾਸ ਦੀ ਕਮੀ ਦਾ ਰੰਗ ਉਦੋਂ ਉਗੜਿਆ ਜਦੋਂ ਗ੍ਰਿਫਤਾਰੀ ਤੋਂ ਬਾਅਦ ਉਹ ਵਾਅਦਾ ਮੁਆਫ ਗਵਾਹ ਬਣ ਗਿਆ ਸੀ। ਮੀਟਿੰਗ ਦੌਰਾਨ ਸਨਿਆਲ ਨਾਲ ਜ਼ਿਆਦਾ ਗੱਲਬਾਤ ਸਰਾਭੇ ਨੇ ਹੀ ਕੀਤੀ ਸੀ। ਉਸਨੇ ਸਨਿਆਲ ਨੂੰ ਜਿੱਥੇ ਪੰਜਾਬ ਅੰਦਰ ਉਹਨਾਂ ਵੱਲੋਂ ਹੁਣ ਤੱਕ ਕੀਤੇ ਕੰਮਾਂ ਦਾ ਭਰਵਾਂ ਵੇਰਵਾ ਦਿੱਤਾ, ਉੱਥੇ ਨਾਲ ਹੀ ਭਵਿੱਖ ਦੀਆਂ ਯੋਜਨਾਵਾਂ ਦਾ ਵੀ ਖੁਲਾਸਾ ਕੀਤਾ। ਸਨਿਆਲ ਨੂੰ ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗ ਗਿਆ ਕਿ ਇਹਨਾਂ ਦੇ ਵਿਦਰੋਹ ਦੀ ਤਿਆਰੀ ਦਾ ਮੁੱਖ ਦਰੋਮਦਾਰ ਪੰਜਾਬ ਦੀਆਂ ਸਿੱਖ ਫੌਜਾਂ ਹਨ। ਪੰਜਾਬ ਅੰਦਰ ਗਦਰੀ ਸੰਗਰਾਮੀਆਂ ਬਾਰੇ ਪੂਰੀ ਜਾਣਕਾਰੀ ਦੇਣ ਤੋਂ ਬਾਅਦ ਸਰਾਭੇ ਨੇ ਸਨਿਆਲ ਨੂੰ ਬੰਗਾਲ ਬਾਰੇ ਬਹੁਤ ਸਾਰੇ ਸਵਾਲ ਕੀਤੇ ਜਿਨ੍ਹਾਂ ਦਾ ਵੇਰਵਾ ਸਨਿਆਲ ਨੇ ਇਸ ਤਰ੍ਹਾਂ ਦਿੱਤਾ ਹੈ। ਹੁਣ ਕਰਤਾਰ ਸਿੰਘ ਨੇ ਮੈਨੂੰ ਪੁੱਛਿਆ ਕਿ ਹਥਿਆਰ ਆਦਿ ਦੇ ਕੇ ਬੰਗਾਲ ਸਾਡੀ ਕਿੱਥੋਂ ਤੱਕ ਸਹਾਇਤਾ ਕਰ ਸਕਦਾ ਹੈ, ਬੰਗਾਲ ਵਿੱਚ ਕਿੰਨੇ ਹਜ਼ਾਰ ਬੰਦੂਕਾਂ ਹਨ ਆਦਿ। ਮੈਂ ਕਿਹਾ, ਤੁਹਾਡਾ ਕੀ ਖਿਆਲ ਹੈ ਬੰਗਾਲ ਵਿੱਚ ਕਿੰਨੇ ਹਥਿਆਰ ਹੋਣਗੇ? ਕਰਤਾਰ ਸਿੰਘ, ਮੇਰਾ ਖਿਆਲ ਹੈ ਬੰਗਾਲ ਵਿੱਚ ਕਾਫੀ ਹਥਿਆਰ ਜਮ੍ਹਾਂ ਕਰ ਲਏ ਗਏ ਹਨ ਕਿਉਂਕਿ ਬੰਗਾਲ ਤਾਂ ਕਾਫੀ ਚਿਰਾਂ ਤੋਂ ਕ੍ਰਾਂਤੀ ਦੀਆਂ ਤਿਆਰੀਆਂ ਕਰ ਰਿਹਾ ਹੈ ਅਤੇ ਸਾਡੇ ਦਲ ਦੇ ਪਰਮਾਨੰਦ ਝਾਂਸੀ ਦੇ ਇੱਕ ਬੰਗਾਲੀ ਮਿੱਤਰ ਨੇ ਉਹਨਾਂ ਨੂੰ 500 ਰਿਵਾਲਵਰ ਦੇਣ ਦਾ ਵਚਨ ਦਿੱਤਾ ਹੈ। ਇਹਦੇ ਲਈ ਪਰਮਾਨੰਦ ਬੰਗਾਲ ਗਏ ਹੋਏ ਨੇ। ਮੈਂ ਕਿਹਾ, ਜਿਨ੍ਹਾਂ ਨੇ ਪਰਮਾਨੰਦ ਨੂੰ ਇਹ ਗੱਲ ਕਹੀ ਹੈ ਉਹ ਕੋਈ ਫਾਲਤੂ ਬੰਦਾ ਹੋਣਾ ਹੈ ਕਿਉਂਕਿ ਬੰਗਾਲ ਵਿੱਚ ਕੋਈ ਵੀ ਅਤੇ ਕਿਤੋਂ ਵੀ 500 ਰਿਵਾਲਵਰ ਨਹੀਂ ਦੇ ਸਕਦਾ। ਜਿਹਨੇ ਵੀ ਇਹ ਗੱਲ ਕਹੀ ਹੈ ਉਹਨੇ ਗੱਪ ਮਾਰੀਏ। ਕਰਤਾਰ ਸਿੰਘ, ਤਾਂ ਫਿਰ ਬੰਗਾਲ ਸਾਨੂੰ ਕਿਸ ਤਰ੍ਹਾਂ ਦੀ ਸਹਾਇਤਾ ਦੇਵੇਗਾ ਅਤੇ ਕੀ ਉੱਥੇ ਵੀ ਪੰਜਾਬ ਦੇ ਨਾਲ ਹੀ ਗਦਰ ਹੋਵੇਗਾ? ਬੰਗਾਲ ਵਿੱਚ ਤੁਹਾਡੇ ਅਧੀਨ ਕੰਮ ਕਰਨ ਵਾਲੇ ਕਿੰਨੇ ਹਨ? ਹੋਰ ਕਿਸੇ ਸਮੇਂ ਕਿਸੇ ਵੀ ਵਿਅਕਤੀ ਨੂੰ ਅਸੀਂ ਅਜਿਹੇ ਸਵਾਲ ਕਰਨ ਦਾ ਮੌਕਾ ਹੀ ਨਹੀਂ ਸੀ ਦਿੰਦੇ ਅਤੇ ਜੇ ਕੋਈ ਪੁੱਛ ਬੈਠਦਾ ਤਾਂ ਅਸੀਂ ਕਹਿ ਦਿੰਦੇ ਸਾਂ, ਇਹਨਾਂ ਗੱਲਾਂ ਨੂੰ ਜਾਣ ਕੇ ਤੁਸੀਂ ਕੀ ਕਰੋਗੇ? ਸਮਝ ਲਓ ਕਿ ਕੁਝ ਵੀ ਤਿਆਰੀ ਨਹੀਂ ਹੈ ਅਤੇ ਫਿਰ ਵੀ ਤੁਸੀਂ ਇਸ ਦਲ ਵਿੱਚ ਸ਼ਾਮਲ ਹੋਵੋਗੇ ਜਾਂ ਨਹੀਂ, ਤੁਹਾਨੂੰ ਆਪ ਹੀ ਮੁੱਢ ਤੋਂ ਤਿਆਰੀ ਕਰਨੀ ਪਵੇਗੀ। ਅਜਿਹੀ ਹਾਲਤ ਵਿੱਚ ਵੀ ਕੀ ਤੁਸੀਂ ਸਾਡੇ ਵਿੱਚ ਸ਼ਾਮਿਲ ਹੋਣਾ ਚਾਹੋਗੇ ਆਦਿ। ਹਾਂ, ਬੰਗਾਲ ਵਿੱਚ ਕਿਤੇ ਕਿਤੇ ਕੁਝ ਅਜਿਹੇ ਲੋਕ ਵੀ ਸਨ ਜਿਹੜੇ ਕ੍ਰਾਂਤੀ ਦੀ ਜੰਗੀ ਤਿਆਰੀਆਂ ਦੀਆਂ ਗੱਲਾਂ ਵਧਾ ਚੜ੍ਹਾ ਕੇ ਲੋਕਾਂ ਨੂੰ ਸੁਣਾਉਂਦੇ ਸਨ ਅਤੇ ਲੋਕਾਂ ਨੂੰ ਲਾਲਚ ਦੇ ਕੇ ਦਲ ਵਿੱਚ ਸ਼ਾਮਿਲ ਕਰਦੇ ਸਨ। ਜੋ ਵੀ ਹੋਵੇ, ਕਰਤਾਰ ਸਿੰਘ ਨੇ ਜਦੋਂ ਇਹ ਸਵਾਲ ਕੀਤੇ ਤਾਂ ਉਹਨਾਂ ਦਾ ਸਹੀ ਜਵਾਬ ਨਾ ਦੇ ਕੇ ਉਹਨਾਂ ਨੂੰ ਟਾਲ ਦੇਣਾ ਉਚਿਤ ਨਾ ਲੱਗਾ। ਮੈਂ ਕਿਹਾ, ਦੇਖੋ, ਜਿਸ ਤਰ੍ਹਾਂ ਇੱਥੇ ਤੁਹਾਨੂੰ ਫੌਜ ਵਿੱਚ ਭਰਤੀ ਹੋਣ ਦਾ ਮੌਕਾ ਮਿਲਦਾ ਹੈ, ਜੇਕਰ ਕਿਤੇ ਬੰਗਾਲ ਵਿੱਚ ਵੀ ਸਾਨੂੰ ਫੌਜ ਵਿੱਚ ਭਰਤੀ ਹੋਣ ਦਾ ਮੌਕਾ ਮਿਲਦਾ ਤਾਂ ਉੱਥੇ ਕਦੋਂ ਦੀ ਕ੍ਰਾਂਤੀ ਆ ਚੁੱਕੀ ਹੁੰਦੀ? ਬੰਗਾਲ ਦੇ ਦਲ ਵਿੱਚ ਮੁੱਖ ਤੌਰ 'ਤੇ ਨੌਜਵਾਨ ਅਤੇ ਵਿਦਿਆਰਥੀ ਵਰਗ ਸ਼ਾਮਿਲ ਹੈ ਅਤੇ ਇਸ ਦਲ ਵਿੱਚ ਬਹੁਤ ਛਾਣਬੀਣ ਕਰਕੇ ਬੜੀ ਸਾਵਧਾਨੀ ਨਾਲ ਅਜਿਹੇ ਲੋਕਾਂ ਨੂੰ ਸ਼ਾਮਿਲ ਕਰਦੇ ਹਾਂ ਜਿਹੜੇ ਹਰ ਘੜੀ ਮਰਨ ਲਈ ਤਿਆਰ ਰਹਿਣ। ਇਸ ਲਈ ਸਾਡੇ ਦਲ ਵਿੱਚ ਜ਼ਿਆਦਾ ਮੈਂਬਰ ਨਹੀਂ ਹਨ, ਸ਼ਾਇਦ 1000-2000 ਤੋਂ ਵੱਧ ਨਾ ਹੋਣ, ਪਰੰਤੂ ਇਹ ਦ੍ਰਿੜ ਵਿਸ਼ਵਾਸ ਹੈ ਕਿ ਜਿਸ ਦਿਨ ਆਮ ਤੌਰ 'ਤੇ ਵਿਦਰੋਹ ਸ਼ੁਰੂ ਹੋ ਜਾਵੇਗਾ ਉਸ ਦਿਨ ਹਜ਼ਾਰਾਂ ਵਿਅਕਤੀ ਹੋਰ ਸਾਡੇ ਵਿੱਚ ਆ ਮਿਲਣਗੇ। ਜੇਕਰ ਪੰਜਾਬ ਵਿੱਚ ਗਦਰ ਹੋ ਗਿਆ ਤਾਂ ਨਿਸ਼ਚਿਤ ਸਮਝ ਲਵੋ ਕਿ ਉਸ ਦਿਨ ਬੰਗਾਲ ਚੁੱਪਚਾਪ ਬੈਠਾ ਤਮਾਸ਼ਾ ਨਹੀਂ ਵੇਖੇਗਾ ਅਤੇ ਅੰਗਰੇਜ਼ਾਂ ਨੂੰ ਬੰਗਾਲ ਵਿੱਚ
ਇੰਨੀਆਂ ਉਲਝਣਾਂ ਵਿੱਚ ਪੈਣਾ ਪੈ ਜਾਵੇਗਾ ਕਿ ਉਹ ਆਪਣੀ ਪੂਰੀ ਤਾਕਤ ਪੰਜਾਬ ਵਿੱਚ ਨਹੀਂ ਲਾ ਸਕਣਗੇ। ਮੈਂ ਇਹ ਵੀ ਕਿਹਾ ਕਿ ਬੰਗਾਲ ਇਸ ਸਮੇਂ ਵੀ ਸਰਕਾਰੀ ਖਜ਼ਾਨੇ ਲੁੱਟ ਸਕਦਾ ਹੈ ਜਾਂ ਪੁਲਿਸ ਦੀਆਂ ਬੈਰਕਾਂ ਅਤੇ ਛਾਪੇ ਆਦਿ ਮਾਰ ਸਕਦਾ ਹੈ, ਪਰ ਅੱਗੇ ਕੀ ਹੋਵੇਗਾ? ਇਸ ਅੱਗੋਂ ਕੀ ਹੋਵੇਗਾ ਨੂੰ ਸੋਚ ਕੇ ਬੰਗਾਲ ਨੇ ਅਜੇ ਤੱਕ ਕੁਝ ਨਹੀਂ ਕੀਤਾ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਕਿ ਸਾਡੇ ਨਾਲ ਸਲਾਹ ਕੀਤੇ ਬਿਨਾਂ ਅਚਾਨਕ ਕੁਝ ਨਾ ਕਰ ਬੈਠਿਓ। ਇਹ ਵੀ ਕਹਿ ਦਿੱਤਾ ਬੜੀ ਸਾਵਧਾਨੀ ਨਾਲ ਕੰਮ ਕਰਨਾ ਹੋਵੇਗਾ ਤਾਂ ਕਿ ਜ਼ਰਾ ਵੀ ਤਾਕਤ ਵਿਅਰਥ ਨਾ ਜਾਵੇ। ਸਿਰਫ ਹਾਤ ਹੂਤ ਕਰਕੇ ਫਜ਼ੂਲ ਦੇ ਕੰਮਾਂ ਵਿੱਚ ਆਪਣੀ ਤਾਕਤ ਜਾਇਆ ਨਾ ਕੀਤੀ ਜਾਵੇ। ਮੈਂ ਇਹਨਾਂ ਨੂੰ ਸਲਾਹ ਦਿੱਤੀ ਕਿ ਵਧੇਰੇ ਲੋਕਾਂ ਨੂੰ ਕਹੋ ਕਿ ਆਪਣੇ ਆਪਣੇ ਪਿੰਡਾਂ ਵਿੱਚ ਜਾ ਕੇ ਰਹਿਣ। ਸਿਰਫ ਮੁਖੀਆਂ ਦਾ ਅਤੇ ਹੋਰ ਕੰਮ ਕਰਨ ਲਈ ਕੁਝ ਕੁ ਲੋਕਾਂ ਦਾ ਨੇੜੇ ਰਹਿਣਾ ਠੀਕ ਰਹੇਗਾ ਅਤੇ ਇਹਨਾਂ ਸਾਰਿਆਂ ਲੋਕਾਂ ਨੂੰ ਛੋਟੀਆਂ ਛੋਟੀਆਂ ਟੁਕੜੀਆਂ ਵਿੱਚ ਵੰਡ ਕੇ ਹਰੇਕ ਟੁਕੜੀ ਦਾ ਇੱਕ ਜਥੇਦਾਰ ਨਿਯੁਕਤ ਕਰ ਦਿੱਤਾ ਜਾਵੇ। ਅਜਿਹਾ ਸੰਗਠਨ ਬਣਾਉਣ ਨਾਲ ਜਦੋਂ ਲੋੜ ਪਵੇਗੀ ਉਦੋਂ ਸਾਰਿਆਂ ਨਾਲ ਆਸਾਨੀ ਨਾਲ ਸੰਪਰਕ ਹੋ ਸਕੇਗਾ ਅਤੇ ਕੰਮ ਲਿਆ ਜਾ ਸਕੇਗਾ। ਜੇ ਇਸ ਤਰ੍ਹਾਂ ਛੋਟੀਆਂ ਛੋਟੀਆਂ ਟੁਕੜੀਆਂ ਨਾ ਬਣਾਈਆਂ ਗਈਆਂ ਤਾਂ ਗ੍ਰਿਫਤਾਰ ਹੋਣ ਦਾ ਖਦਸ਼ਾ ਹਰ ਵੇਲੇ ਰਹੇਗਾ। ਫਿਰ ਕਰਤਾਰ ਸਿੰਘ ਨੂੰ ਕਿਹਾ, ਤੁਹਾਡੇ ਵਿੱਚੋਂ ਕੋਈ ਇੱਕ ਵਿਅਕਤੀ ਮੇਰੇ ਨਾਲ ਚੱਲੋ, ਮੈਂ ਉਸ ਨੂੰ ਉੱਥੇ ਲੈ ਕੇ ਚੱਲਾਂਗਾ ਜਿੱਥੇ ਰਾਸ ਬਿਹਾਰੀ ਬੋਸ ਹਨ। ਰਾਸ ਬਿਹਾਰੀ ਨਾਲ ਚੰਗੀ ਤਰ੍ਹਾਂ ਸਲਾਹ ਕਰਨੀ ਹੈ। ਇਹ ਗੱਲ ਇਹਨਾਂ ਨੂੰ ਪਸੰਦ ਆਈ। ਹੁਣ ਨਿਸ਼ਚਿਤ ਹੋਇਆ ਕਿ ਲਾਹੌਰ ਵਿੱਚ ਪ੍ਰਿਥਵੀ ਸਿੰਘ ਨਾਲ ਮੁੜ ਮੁਲਾਕਾਤ ਕਰਕੇ ਉਹਨਾਂ ਨੂੰ ਨਾਲ ਲੈ ਕੇ ਰਾਸ ਬਿਹਾਰੀ ਨਾਲ ਮਿਲਣ ਜਾਣਾ ਠੀਕ ਹੋਵੇਗਾ। ਕਰਤਾਰ ਸਿੰਘ ਨੇ ਸਾਡੇ ਕੋਲੋਂ ਰਿਵਾਲਵਰ ਆਦਿ ਦੀ ਸਹਾਇਤਾ ਮੰਗੀ। ਆਤਮ ਰੱਖਿਆ ਕਰਨ ਅਤੇ ਛੋਟੇ ਛੋਟੇ ਸਰਕਾਰੀ ਖਜ਼ਾਨੇ ਲੁੱਟਣ ਲਈ ਕੁਝ ਅਸਤਰਾਂ ਸ਼ਸਤਰਾਂ ਦੀ ਲੋੜ ਸੀ। ਅਮਰੀਕਾ ਤੋਂ ਜਦੋਂ ਇਹ ਲੋਕ ਵਾਪਸ ਆਏ ਤਾਂ ਆਪਣੇ ਨਾਲ ਥੋੜ੍ਹੇ ਬਹੁਤੇ ਰਿਵਾਲਵਰ ਆਦਿ ਲੈ ਆਏ ਸਨ। ਅੰਗਰੇਜ਼ਾਂ ਦੀ ਕਰੜੀ ਨਿਗਰਾਨੀ ਦੇ ਬਾਵਜੂਦ ਇਹ ਹਥਿਆਰ ਦੇਸ਼ ਪਹੁੰਚ ਗਏ ਸਨ। ਬਾਲਟੀ ਦੇ ਥੱਲੇ ਵਿੱਚ ਟੀਨ ਜਾਂ ਲੱਕੜ ਦਾ ਫੱਟਾ ਲਾ ਕੇ ਉਹਦੇ ਵਿੱਚ ਲੁਕਾ ਕੇ ਹਥਿਆਰ ਲਿਆਏ ਜਾਂਦੇ ਸਨ। ਇਸ ਤਰੀਕੇ ਨਾਲ ਇਹਨਾਂ ਲੋਕਾਂ ਦੇ ਹੱਥ ਕੁਝ ਰਿਵਾਲਵਰ ਆਦਿ ਆ ਗਏ ਸਨ, ਪਰ ਅਜੇ ਵੀ ਹਥਿਆਰਾਂ ਦੀ ਲੋੜ ਸੀ। ਮੈਂ ਕਾਸ਼ੀ ਤੋਂ ਕੁਝ ਰਿਵਾਲਵਰ ਅਤੇ ਗੋਲੀਆਂ ਲਿਆਇਆ ਸੀ। ਇਹ ਸਭ ਕੁਝ ਕਰਤਾਰ ਸਿੰਘ ਦੇ ਹਵਾਲੇ ਕਰਕੇ ਮੈਂ ਕਿਹਾ, ਇਸ ਵੇਲੇ ਤਾਂ ਮੇਰੇ ਕੋਲ ਇਹੀ ਸੀ ਅਤੇ ਮੈਂ ਲੈਂਦਾ ਆਇਆ, ਫਿਰ ਹੋਰ ਵੀ ਲਿਆ ਦੇਵਾਂਗਾ। ਪਰ ਇਹ ਵੀ ਜਤਾ ਦਿੱਤਾ ਕਿ ਸਾਡੇ ਕੋਲ ਹਥਿਆਰਾਂ ਦਾ ਕੋਈ ਵੱਡਾ ਭੰਡਾਰ ਨਹੀਂ ਹੈ, ਇਸ ਲਈ ਇਸ ਸੰਬੰਧ ਵਿੱਚ ਜ਼ਿਆਦਾ ਆਸ ਨਾ ਰੱਖਿਓ। ਪੰਜਾਬ ਅੰਦਰ ਗਦਰੀ ਸੰਗਰਾਮੀਆਂ ਨੂੰ ਉਸ ਵੇਲੇ ਹਥਿਆਰਾਂ ਦੀ ਭਾਰੀ ਲੋੜ ਸੀ। ਗਦਰ ਪਾਰਟੀ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਸਿਰਲੱਥ ਵਰਕਰ ਬਗਾਵਤ ਕਰਨ ਲਈ ਪੂਰੀ ਤਰ੍ਹਾਂ ਤਿਆਰ ਸਨ ਅਤੇ ਪੰਜਾਬ ਦੀਆਂ ਦੋਨੋਂ ਵੱਡੀਆਂ ਛਾਉਣੀਆਂ ਅੰਦਰ ਉਹਨਾਂ ਦਾ ਹੱਥ ਪੈ ਚੁੱਕਾ ਸੀ। ਹੁਣ ਬਸ ਹਥਿਆਰਾਂ ਦੀ ਹੀ ਕਸਰ ਸੀ। ਇਸ ਕਰਕੇ ਭਾਈ ਕਰਤਾਰ ਸਿੰਘ ਸਰਾਭਾ ਨੇ ਸਨਿਆਲ ਕੋਲੋਂ ਵਾਰ ਵਾਰ ਇਹੀ ਜਾਣਨਾ ਚਾਹਿਆ ਕਿ ਉਹ ਹਥਿਆਰਾਂ ਦੇ ਮਾਮਲੇ ਵਿੱਚ ਪੰਜਾਬ ਦੇ ਗਦਰੀਆਂ ਦੀ ਕਿੰਨੀ ਕੁ ਮਦਦ ਕਰ ਸਕਦੇ ਸਨ। ਸਨਿਆਲ ਨੇ ਉਸ ਨੂੰ ਦੱਸਿਆ ਕਿ ਬੰਬ ਬਣਾਉਣ ਵਿੱਚ ਬੰਗਾਲੀਆਂ ਨੇ ਵੱਡੀ ਮੁਹਾਰਤ ਹਾਸਲ ਕਰ ਲਈ ਸੀ, ਇਸ ਕਰਕੇ ਬੰਬ ਗੋਲਿਆਂ ਦੀ ਜਿੰਨੀ ਲੋੜ ਹੋਵੇਗੀ ਬੰਗਾਲ ਦੇਵੇਗਾ। ਪਰ ਸਨਿਆਲ ਨੇ ਨਾਲ ਇਹ ਵੀ ਸਾਫ਼ ਕਰ ਦਿੱਤਾ ਕਿ ਇਹ ਬੰਬ ਗੋਲੇ ਮੁਫ਼ਤ ਵਿੱਚ ਨਹੀਂ ਬਣਦੇ, ਇਹਨਾਂ ਉੱਤੇ ਚੋਖਾ ਖਰਚ ਆਉਂਦਾ ਹੈ। ਇਸ ਤਰ੍ਹਾਂ ਉਸ ਨੇ ਸਰਾਭੇ ਦੇ ਕੰਨਾਂ ਵਿੱਚ ਇਹ ਗੱਲ ਪਾ ਦਿੱਤੀ ਕਿ ਜੇਕਰ ਵੱਡੀ ਗਿਣਤੀ ਵਿੱਚ ਬੰਬ ਲੈਣੇ ਹਨ ਤਾਂ ਇਸ ਦੇ ਬਦਲੇ ਮੋਟੀ ਰਕਮ ਅਦਾ ਕਰਨੀ ਪਵੇਗੀ। ਕਰਤਾਰ ਸਿੰਘ ਸਰਾਭੇ ਨੇ ਆਪ ਵੀ ਅਮਰੀਕਾ ਵਿੱਚ ਬੰਬ ਬਣਾਉਣ ਦੀ ਥੋੜ੍ਹੀ ਬਹੁਤ ਜਾਂਚ ਸਿੱਖੀ ਹੋਈ ਸੀ, ਪਰ ਪੰਜਾਬ ਅੰਦਰ ਉਹਨਾਂ ਨੂੰ ਤਾਕਤਵਰ ਬੰਬ ਬਣਾਉਣ ਲਈ ਲੋੜੀਂਦੇ ਧਾਂਤ ਅਤੇ ਖੋਲ ਨਹੀਂ ਮਿਲ ਸਕਦੇ ਸਨ। ਇਸ ਕਰਕੇ ਉਹਨਾਂ ਨੇ ਮਜਬੂਰੀ ਵੱਸ ਇਸ ਮੰਤਵ ਲਈ ਸਿਆਹੀ ਵਾਲੀਆਂ ਦਵਾਤਾਂ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਸੀ। ਸਨਿਆਲ ਅਨੁਸਾਰ ਇਹ ਬੰਬ ਜ਼ਿਆਦਾ ਖਤਰਨਾਕ ਨਹੀਂ ਸੀ ਅਤੇ ਸੁੱਟੇ ਜਾਣ ਅਤੇ ਅਕਸਰ ਫਟਦਾ ਵੀ ਨਹੀਂ ਸੀ। ਜੇ ਫਟ ਵੀ ਜਾਂਦਾ ਤਾਂ ਕਿਸੇ ਵਿਅਕਤੀ ਦੀ ਜਾਨ ਲੈਣ ਲਈ ਕਾਫ਼ੀ ਨਹੀਂ ਹੁੰਦਾ ਸੀ, ਸੋ ਇਹ ਬੰਬ ਸਿਰਫ ਡਰਾਉਣ ਦਾ ਹੀ ਕੰਮ ਕਰਦੇ ਸਨ। ਇਸ ਦੀ ਤੁਲਨਾ ਵਿੱਚ ਬੰਗਾਲ ਦੇ ਬੰਬ ਸ਼ਕਤੀਸ਼ਾਲੀ ਅਤੇ ਥੋੜ੍ਹੇ ਖਤਰਨਾਕ ਵੀ ਸਨ। ਇਹਨਾਂ ਦੀ ਵਰਤੋਂ ਸੰਭਾਲ ਕੇ ਕਰਨੀ ਪੈਂਦੀ ਸੀ। ਸਚਿੰਦਰ ਨਾਥ ਸਨਿਆਲ ਨੇ ਇਹ ਗੱਲ ਸਰਾਭੇ ਨੂੰ ਸਮਝਾ ਦਿੱਤੀ ਸੀ ਅਤੇ ਉਸ ਨੂੰ ਇਹ ਵੀ ਦੱਸ ਦਿੱਤਾ ਸੀ ਕਿ ਉਹਨਾਂ ਨੇ ਪੰਜਾਬ ਅੰਦਰ ਆਪਣੇ ਕੁਝ ਬੰਦਿਆਂ ਕੋਲ ਇਹ ਬੰਬ ਹੰਗਾਮੀ ਲੋੜ ਵਿੱਚ ਵਰਤਣ ਵਾਸਤੇ ਰੱਖੇ ਹੋਏ ਹਨ।
ਅਤੇ ਉਹ ਪੰਜਾਬ ਦੇ ਗਦਰੀ ਜਦੋਂ ਚਾਹੁਣ ਇਹ ਬੰਬ ਉਹਨਾਂ ਨੂੰ ਮਿਲ ਸਕਦੇ ਹਨ। ਇਹ ਸੁਣ ਕੇ ਸਰਾਭੇ ਦਾ ਚਿਹਰਾ ਖਿੜ ਗਿਆ ਅਤੇ ਉਸਨੇ ਕਿਹਾ ਕਿ ਜਦੋਂ ਚਾਹੁਣ ਵਾਲੀ ਗੱਲ ਨਹੀਂ, ਉਹਨਾਂ ਨੂੰ ਤਾਂ ਇਹਨਾਂ ਬੰਬਾਂ ਦੀ ਤੁਰੰਤ ਲੋੜ ਹੈ। ਸਰਾਭੇ ਦਾ ਉਤਾਵਲਾਪਨ ਦੇਖ ਕੇ ਸੁਨਿਆਲ ਨੇ ਕਿਹਾ ਕਿ ਉਹ ਕੱਲ੍ਹ ਤੱਕ ਆਪਣੇ ਬੰਦਿਆਂ ਤੋਂ ਬੰਬ ਲਿਆ ਕੇ ਸਰਾਭੇ ਨੂੰ ਦੇ ਸਕਦਾ ਹੈ। ਦੋਵਾਂ ਨੇ ਆਪਸ ਵਿੱਚ ਅਗਲੇ ਦਿਨ ਕਿਸੇ ਰੇਲਵੇ ਸਟੇਸ਼ਨ 'ਤੇ ਮਿਲਣ ਦਾ ਟਾਈਮ ਪੱਕਾ ਕਰ ਲਿਆ। ਸੰਭਵ ਤੌਰ 'ਤੇ ਸੁਨਿਆਲ ਨੇ ਬੰਬ ਜਲੰਧਰ ਦੇ ਨੇੜੇ ਤੇੜੇ ਹੀ ਕਪੂਰਥਲਾ ਜਾਂ ਕਿਸੇ ਹੋਰ ਕਸਬੇ ਵਿੱਚ ਆਪਣੇ ਕਿਸੇ ਪੰਜਾਬੀ ਹਿੰਦੂ ਜਾਣਕਾਰ ਕੋਲ ਰੱਖੇ ਹੋਏ ਸਨ। ਸੁਨਿਆਲ ਨੇ ਲਿਖਿਆ ਹੈ, ਮੈਂ ਆਪਣੇ ਮਿੱਥੇ ਸਮੇਂ 'ਤੇ ਪਹੁੰਚ ਕੇ ਆਪਣੇ ਅੱਡੇ 'ਤੇ ਗਿਆ। ਉੱਥੇ ਸਾਡਾ ਜਿਹੜਾ ਬੰਦਾ ਸੀ ਉਸਨੂੰ ਮੈਂ ਜਲੰਧਰ ਅੰਦਰ ਸਿੱਖਾਂ ਨਾਲ ਮੁਲਾਕਾਤ ਆਦਿ ਦੀ ਘਟਨਾ ਬਾਰੇ ਕੁਝ ਨਹੀਂ ਦੱਸਿਆ। ਸਿਰਫ ਇਹੀ ਕਿਹਾ ਕਿ ਮੈਨੂੰ ਕੁਝ ਬੰਬਾਂ ਦੀ ਲੋੜ ਹੈ, ਇੱਕ ਸਿੱਖ ਸੱਜਣ ਆਉਣਗੇ ਅਤੇ ਲੈ ਜਾਣਗੇ। ਸਿੱਖ ਨਾ ਸੁਣ ਕੇ ਉਹ ਥੋੜ੍ਹਾ ਝਿਜਕਿਆ ਅਤੇ ਕਹਿਣ ਲੱਗਾ ਕਿ ਸਾਵਧਾਨ ਰਹੋ, ਸਿੱਖਾਂ ਨਾਲ ਜ਼ਰਾ ਸੋਚ ਸਮਝ ਕੇ ਮੇਲ ਜੋਲ ਰੱਖਣਾ, ਉਹਨਾਂ 'ਤੇ ਅੱਜ ਕੱਲ੍ਹ ਸਰਕਾਰ ਦੀ ਬਹੁਤ ਸਖ਼ਤ ਨਜ਼ਰ ਹੈ, ਇਸ ਵੇਲੇ ਉਹਨਾਂ ਦੇ ਸਾਥ ਤੋਂ ਵੱਖ ਰਹਿਣਾ ਹੀ ਚੰਗਾ ਹੈ। ਇਸ ਤੋਂ ਪੰਜਾਬੀ ਹਿੰਦੂ ਵਰਗ ਦੇ ਉਸ ਸਮੇਂ ਦੇ ਮਾਨਸਿਕ ਅਤੇ ਰਾਜਸੀ ਰੌਹ ਦਾ ਪਤਾ ਚੱਲ ਜਾਂਦਾ ਹੈ ਕਿ ਜਦੋਂ ਸਿੱਖ ਗਦਰੀ ਸੂਰਮੇ ਦੇਸ਼ ਦੀ ਆਜ਼ਾਦੀ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਜਾਨਾਂ ਵਾਰਨ ਵਾਸਤੇ ਇੱਕ ਦੂਜੇ ਨਾਲ ਕਾਹਲੇ ਪਏ ਹੋਏ ਸਨ, ਤਾਂ ਪੰਜਾਬੀ ਹਿੰਦੂਆਂ ਦੇ ਵੱਡੇ ਹਿੱਸੇ ਦੇ ਮਨਾਂ ਅੰਦਰ ਅੰਗਰੇਜ਼ ਸਰਕਾਰ ਦਾ ਕਿੰਨਾ ਡਰ ਬੈਠਾ ਹੋਇਆ ਸੀ ਕਿ ਇਨਕਲਾਬੀ ਦਲ ਨਾਲ ਜੁੜੇ ਹੋਏ ਵਿਅਕਤੀ ਵੀ ਆਪਣੇ ਬੰਗਾਲੀ ਸਾਥੀਆਂ ਨੂੰ ਇਸ ਬਲਾ ਤੋਂ ਦੂਰ ਰਹਿਣ ਦੀਆਂ ਮੱਤਾਂ ਦੇ ਰਹੇ ਸਨ। ਖੈਰ, ਸਚਿੰਦਰ ਨਾਥ ਸੁਨਿਆਲ ਦਾ ਅਸਲਾ ਆਪਣੇ ਪੰਜਾਬੀ ਹਿੰਦੂ ਭਾਈਵਾਲਾਂ ਨਾਲੋਂ ਇਕਦਮ ਵੱਖਰਾ ਸੀ। ਉਹ ਇੱਕ ਸੱਚਾ ਇਨਕਲਾਬੀ ਅਤੇ ਸੂਰਮਾ ਸੀ, ਜਿਸ ਕਰਕੇ ਉਹ ਪਹਿਲੀ ਮਿਲਣੀ ਵਿੱਚ ਹੀ ਸਿੱਖ ਗਦਰੀਆਂ ਦੀ ਸੁਰਮਗਤੀ ਦਾ ਕਾਇਲ ਹੋ ਗਿਆ ਸੀ। ਉਸਨੂੰ ਇਹ ਗੱਲ ਹੋਰ ਵੀ ਵੱਧ ਸਾਫ਼ ਹੋ ਗਈ ਸੀ ਕਿ ਬਹਾਦਰ ਦੀ ਇੱਜ਼ਤ ਕਰਨਾ ਬਹਾਦਰ ਹੀ ਜਾਣਦਾ ਹੈ। ਜਿਨ੍ਹਾਂ ਦੇ ਮਨਾਂ ਅੰਦਰ ਸਦੀਆਂ ਤੋਂ ਬੁਜਦਲੀ ਵਸੀ ਹੋਈ ਹੈ, ਉਹ ਬਹਾਦਰਾਂ ਦੀ ਇੱਜ਼ਤ ਨਹੀਂ ਕਰ ਸਕਦੇ, ਉਹਨਾਂ ਨੂੰ ਬਹਾਦਰਾਂ ਦੇ ਨੇੜੇ ਜਾਣ ਤੋਂ ਭੈ ਆਉਂਦਾ ਹੈ। ਸਚਿੰਦਰ ਨਾਥ ਸੁਨਿਆਲ ਨੇ ਆਪਣੇ ਹਿੰਦੂ ਭਾਈਵਾਲ ਦਾ ਉਪਰੋਕਤ ਪ੍ਰਤੀਕਰਮ ਦੇਖ ਕੇ ਝੱਟ ਇਹ ਨਿਸ਼ਚਾ ਕਰ ਲਿਆ ਸੀ ਕਿ ਹੁਣ ਇਹਨਾਂ 'ਤੇ ਵਿਸ਼ਵਾਸ ਕਰਨਾ ਠੀਕ ਨਹੀਂ ਹੈ ਅਤੇ ਇਹਨਾਂ ਨਾਲ ਕੋਈ ਵਾਸਤਾ ਨਾ ਰੱਖਿਆ ਜਾਵੇ। ਪਰ ਉਸ ਨੇ ਦਾ ਪੇਚਕ ਤੌਰ 'ਤੇ ਆਪਣੇ ਮਿੱਤਰ ਦੀ ਹਾਂ ਵਿੱਚ ਹਾਂ ਮਿਲਾਉਣ ਦਾ ਦਿਖਾਵਾ ਕੀਤਾ ਅਤੇ ਉੱਥੇ ਰੱਖੇ ਹੋਏ ਬੰਬ ਲੈ ਕੇ ਭਾਈ ਕਰਤਾਰ ਸਿੰਘ ਸਰਾਭੇ ਨੂੰ ਮਿਲਣ ਲਈ ਮਿੱਥੇ ਹੋਏ ਸਥਾਨ 'ਤੇ ਚਲਾ ਗਿਆ। ਉਸ ਨੇ ਸਰਾਭੇ ਨਾਲ ਗੱਡੀ ਦੇ ਸਮੇਂ ਦੇ ਹਿਸਾਬ ਨਾਲ ਸਮਾਂ ਨਿਸ਼ਚਿਤ ਕੀਤਾ ਸੀ। ਸੁਨਿਆਲ ਅਨੁਸਾਰ ਸਹੀ ਸਮੇਂ 'ਤੇ ਗੱਡੀ ਤਾਂ ਆ ਗਈ ਪਰ ਕਰਤਾਰ ਸਿੰਘ ਦੇ ਦਰਸ਼ਨ ਨਹੀਂ ਹੋਏ। ਦੂਸਰੀ ਗੱਡੀ ਆਉਣ 'ਤੇ ਮੈਂ ਫਿਰ ਉਸਨੂੰ ਲੱਭਿਆ ਪਰ ਨਤੀਜਾ ਉਹੀ ਨਿਕਲਿਆ। ਸਾਰੇ ਸਟੇਸ਼ਨ 'ਤੇ ਮੈਂ ਉਸ ਲਈ ਚੱਕਰ ਕੱਟੇ, ਅੱਖਾਂ ਅੱਡ ਅੱਡ ਕੇ ਕਿੰਨੇ ਹੀ ਲੋਕਾਂ ਦੇ ਚਿਹਰਿਆਂ ਨੂੰ ਵੇਖਿਆ ਪਰ ਕਿਸੇ ਦਾ ਚਿਹਰਾ ਕਰਤਾਰ ਸਿੰਘ ਵਰਗਾ ਨਹੀਂ ਲੱਗਾ। ਮੈਂ ਹਾਰ ਕੇ ਆਪਣੇ ਡੇਰੇ 'ਤੇ ਵਾਪਸ ਆ ਗਿਆ। ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਕਰਤਾਰ ਸਿੰਘ ਨਾਲ ਕਿੱਥੇ ਮੁਲਾਕਾਤ ਹੋਵੇਗੀ, ਪਰ ਮਜ਼ੇ ਦੀ ਗੱਲ ਇਹ ਸੀ ਕਿ ਉਹਨਾਂ ਦੇ ਦਲ ਦੇ ਕਿਸੇ ਬੰਦੇ ਨੂੰ ਵੀ ਇਹ ਨਹੀਂ ਸੀ ਪਤਾ। ਬੰਬ ਜਿੱਥੇ ਸੀ ਉੱਥੇ ਹੀ ਰਹਿ ਗਏ ਅਤੇ ਮੈਂ ਲਾਹੌਰ ਵਾਪਸ ਚਲਾ ਗਿਆ। ਇੱਥੇ ਪੁਰਾਣੇ ਸਾਥੀਆਂ ਨੂੰ ਮਿਲਿਆ ਅਤੇ ਇਹਨਾਂ ਕੋਲੋਂ ਵੀ ਪੰਜਾਬ ਬਾਰੇ ਜਾਣਕਾਰੀ ਲਈ। ਸ਼ਾਮ ਨੂੰ ਲਾਹੌਰ ਦੇ ਕੋਲ ਇੱਕ ਜਨਤਕ ਥਾਂ 'ਤੇ ਪ੍ਰਿਥੀ ਸਿੰਘ ਮੇਰਾ ਇੰਤਜ਼ਾਰ ਕਰ ਰਿਹਾ ਸੀ। ਉਹਨਾਂ ਨਾਲ ਮੈਂ ਕਰਤਾਰ ਸਿੰਘ ਦੀ ਗੱਲ ਕੀਤੀ, ਉਹ ਵੀ ਉਹਦਾ ਕੋਈ ਪਤਾ ਟਿਕਾਣਾ ਨਹੀਂ ਦੱਸ ਸਕੇ। ਇਸ ਤਰੀਕੇ ਨਾਲ ਜਦੋਂ ਕਰਤਾਰ ਸਿੰਘ ਸਰਾਭਾ ਨੂੰ ਸੁਨਿਆਲ ਦੀ ਅਤੇ ਸੁਨਿਆਲ ਨੂੰ ਸਰਾਭੇ ਦੀ ਭਾਰੀ ਲੋੜ ਸੀ, ਅਫਸੋਸ ਵੱਸ ਦੋਹਾਂ ਦਾ ਆਪਸ ਵਿੱਚ ਸੰਪਰਕ ਟੁੱਟ ਗਿਆ। ਸੁਨਿਆਲ ਵੱਲੋਂ ਪੂਰਾ ਯਤਨ ਕਰਨ ਦੇ ਬਾਵਜੂਦ ਉਸ ਨੂੰ ਸਰਾਭੇ ਦੇ ਕਿਸੇ ਥਾਂ ਟਿਕਾਣੇ ਬਾਰੇ ਪਤਾ ਨਾ ਚੱਲਿਆ। ਉੱਧਰ ਪ੍ਰਿਥਵੀ ਸਿੰਘ ਨੇ ਸੁਨਿਆਲ ਦੇ ਨਾਲ ਕਾਂਸ਼ੀ ਰਾਸ ਬਿਹਾਰੀ ਬੋਸ ਪਾਸ ਜਾਣਾ ਸੀ ਅਤੇ ਉਸ ਨੂੰ ਪੰਜਾਬ ਲਿਆਉਣ ਦਾ ਇੰਤਜ਼ਾਮ ਕਰਨਾ ਸੀ, ਪਰ ਪ੍ਰਿਥਵੀ ਸਿੰਘ ਕਿਸੇ ਜ਼ਰੂਰੀ ਕਾਰਨ ਕਰਕੇ ਸੁਨਿਆਲ ਨਾਲ ਤੁਰੰਤ ਕਾਸ਼ੀ ਨਾ ਜਾ ਸਕਿਆ। ਉਸਨੇ ਸੁਨਿਆਲ ਕੋਲੋਂ 3-4 ਦਿਨਾਂ ਦੀ ਮੌਲਤ ਲੈ ਲਈ ਅਤੇ ਕਾਂਸ਼ੀ ਮਿਲਣ ਲਈ 5 ਦਸੰਬਰ ਦਾ ਦਿਨ ਪੱਕਾ ਕਰ ਲਿਆ। ਉਸਨੇ ਪੰਜਾਬ ਮੇਲ ਦੇ ਕਾਂਸ਼ੀ ਪਹੁੰਚਣ ਦੇ ਸਮੇਂ ਅਨੁਸਾਰ ਸੁਨਿਆਲ ਨਾਲ ਮਿਲਣ ਲਈ ਸਟੇਸ਼ਨ ਦਾ ਥਾਂ ਮੁਕਰਰ ਕਰ ਲਿਆ ਸੀ। ਲਾਹੌਰ
एक दिन की ठहर दौरान सन्याल अपने उतों के पुराने हिंदू साथियों जिहड़े काफ़ी समय तो उन्हां नाल मिल के चल रहे सन नूं मिलिया अते उन्हां नाल पंजाब की हालत बारे विचारां करन दा जतन किया। पर उन्हां नाल गलबात करके भी सन्याल नूं निराशता हुई। हालांकि वह रास बिहारी बोस के नेड़े रह चुके सन पर वह उसनूं पंजाब लियाउण दे इच्छुक नहीं सन। उन्हां दी सौड़ी सोच अते सनकी पुना देख के सन्याल दा मन उन्हां तों खट्टा हो गया। हुण उसनूं यकीन हो गया कि क्रांति की तैयारी का नवा अध्याय शुरू हो चुका है अते पंजाब अंदर उन्हां दे पुराने हिंदू साथी उन्हां नाल कदम मिला के नहीं चलणगे। हुण उह किस्मत की खेड सिखां नाल रल के ही खेडणगे। लाहौर तो काशी नूं जांदिआं रेल विच सारे सफर के दौरान उसकी सूरत पंजाब उत्ते ही टिकी रही। सिखां नाल गल्लां बातां करके उसनूं क्रांति की हकीकी संभावना प्रतख नज़र आउण लग पई सी, जिस नाल उसका मन जिथे चाह नाल उछल रहा सी उत्थे नाल ही मन अंदर अनेकां सवाल अते तौखले खड़े हो रहे सन। सिखां दा गदर लई जोश देख के उसनूं जित करीब दिखन लग पई सी, पर उसनूं उन्हां अंदर इस जोश दे जाण दी जथेबंदक योग्यता अते सोझी दी घाट महसूस हो रही सी, जिस विच्चों उसनूं थोड़ी चिंता हो रही सी, जिस दा प्रगटावा उसने इन्हां शब्दां विच कीता। पंजाब दी दशा देख के मैं समझ लिया सी कि जेकर जल्दी ही इस शक्ति नूं काबू अते संगठित ना कीता गया तां संभव है कि सिख बेमौके ही कुछ अजिहा ना कर बैठन जिस नाल सारी शक्ति अते उद्यम तहस नहस हो जावे। काशी पहुँच के उसने रास बिहारी बोस नाल सारी गल सांझी कीती। हुण रास बिहारी दे पंजाब जाण बारे कोई दुविधा नहीं रही सी, उसका छेती पंजाब पहुँचना जरूरी हो गया सी। ओहो पृथ्वी सिंह दे काशी पहुँचन दा बेताबी नाल इंतजार करन लगे। सचिंदर नाथ सन्याल 5 दसंबर नूं पृथ्वी सिंह नाल मिथे समय ते काशी दे स्टेशन उत्ते पहुँच गए अते पंजाब मेल दे पहुँचन दी उड़ीक करन लगे। पंजाब मेल तां आ गई पर पृथ्वी सिंह दा चेहरा किते नज़र ना आया। सन्याल ने सारा स्टेशन छान मारिया, फिर यह सोच के मन नूं तरवास दिता कि हो सकता है उत्थे मिथे दिन ते पंजाब मेल ना फड़ सकिया होवे। इस लई अगले दिन आउण दी उम्मीद नाल दूजे दिन फिर स्टेशन उत्ते जाके उसकी भाल कीती, पर पृथ्वी सिंह फिर नज़र ना आया। तीजे दिन फिर यही किरिया दोहराई गई पर निराशता तो सिवा होर कुछ पल्ले ना पिया। इस नाल उन्हां नूं भारी मायूसी हुई क्योंकि पंजाब दे गदरियां नाल नवें सिरों संपर्क गंढण लई उन्हां नूं गदरियां दे किसे भी टिकाणे दा थौ पता नहीं सी। ओह हथल हो के बैठ गए सन। उन्हां नूं लग्या कि शायद हुण उन्हां दा पंजाब नाल संबंध जुड़ना मुश्किल हो जाएगा। विष्णु गणेश पिंगले दी सुखदाई आमद। फिर कुदरत ने छेती ही उन्हां दे पंजाब नाल जुड़न दा नवां ढौ ढुका दिता। विष्णु गणेश पिंगले नां दा एक मराठी नौजवान अमरीका विच मकैनिकल इंजीनियरिंग दी पढ़ाई करदा गदरियां दे संपर्क विच आ गया सी। नवंबर 1914 विच ओह भी दूसरे गदरी इनकलाबियां दे नाल ही अपनी पढ़ाई विच छड के गदर करन लई देश नूं चला आया सी। उसने जहाज़ विच ही फैसला कर लिया सी कि ओह पहलां बंगाल दे क्रांतिकारी दल दा पता लावेगा अते उस तो बाद ही पंजाब जावेगा। ओह सलामस नाउ दे जहाज राही 20 नवंबर नूं कलकत्ते पुज्जिया सी। पढ़न लई अमरीका जाण तो पहलां पिंगले ने कुछ साल साधुआं नाल जीवन बतीत किया सी। इस तरह ओह साधु बन के पंजाब समेत देश दे कई खेतरां विच घूम चुका सी, जिस नाल उस दी देश दे अड अड हिस्सों अंदर वन सवन्ने लोगों नाल जान पछाण बन गई सी। कलकत्ते पहुँच के उसने अपने पुराने सज्जना मित्रां दी मदद नाल कलकत्ते दे कई क्रांतिकारी आगुआं नाल मुलाकातां कीतियां। उन्हां नूं पंजाब अंदर गदर करन दीआं व्यवस्थां बारे दस्सिया। इस नाल पंजाब अंदर विद्रोह दीआं तैयारियां होण दी गल पूरे कलकत्ते विच फैल गई। उस वेले तक बजबज घाट दा खूनी कांड वापर चुका सी, जिस करके बंगाल दे गर्म ख्याली नौजवानां दी पंजाब विच दिलचस्पी वध गई सी।
ਪਿੰਗਲੇ ਨੇ ਬੰਗਾਲੀ ਇਨਕਲਾਬੀਆਂ ਕੋਲੋਂ ਹਥਿਆਰ ਪਿਸਤੌਲ ਅਤੇ ਬੰਬ ਲੈਣ ਲਈ ਵੱਡੀ ਪੱਧਰ 'ਤੇ ਭੱਜ ਨੱਠ ਕੀਤੀ। ਇਹ ਭੱਜ ਨੱਠ ਅਖੀਰ ਵਿੱਚ ਉਸ ਨੂੰ ਰਾਸ ਬਿਹਾਰੀ ਬੋਸ ਦੇ ਦਰ 'ਤੇ ਲੈ ਗਈ। ਉਸ ਨੇ ਕਾਂਸ਼ੀ ਜਾ ਕੇ ਰਾਸ ਬਿਹਾਰੀ ਅਤੇ ਸਚਿੰਦਰ ਨਾਥ ਸਨਿਆਲ ਨਾਲ ਰਾਬਤਾ ਕਾਇਮ ਕਰ ਲਿਆ। ਸਨਿਆਲ ਨੇ ਲਿਖਿਆ ਹੈ ਕਿ ਜਦੋਂ ਉਸਨੇ ਉਹਨਾਂ ਨੂੰ ਪੰਜਾਬ ਦੇ ਗਦਰੀਆਂ ਨਾਲ ਉਸਦੇ ਗੂੜੇ ਸੰਬੰਧਾਂ ਬਾਰੇ ਦੱਸਿਆ ਤਾਂ ਉਹਨਾਂ ਨੂੰ ਇੰਨੀ ਖੁਸ਼ੀ ਹੋਈ ਜਿਵੇਂ ਕੁਬੇਰ ਦਾ ਖਜ਼ਾਨਾ ਮਿਲ ਗਿਆ ਹੋਵੇ। ਪਿੰਗਲੇ ਦੇ ਆਉਣ ਨਾਲ ਸਾਨੂੰ ਸੱਚੀ ਬਹੁਤ ਵੱਡਾ ਆਸਰਾ ਮਿਲਿਆ। ਇਹਨਾਂ ਦੀ ਸਿਆਣਪ ਨੇ ਸਾਡੇ ਦਿਲ ਵਿੱਚ ਖਾਸ ਜਗ੍ਹਾ ਬਣਾ ਲਈ ਸੀ। ਇਹਨਾਂ ਨੂੰ ਦੇਖਣ ਅਤੇ ਗੱਲਬਾਤ ਕਰਕੇ ਸਾਨੂੰ ਪੱਕਾ ਵਿਸ਼ਵਾਸ ਹੋ ਗਿਆ ਕਿ ਇਹਨਾਂ ਦੁਆਰਾ ਸਾਡੇ ਕਈ ਕੰਮ ਨੇਪਰੇ ਚੜ੍ਹਨਗੇ। ਉਹਨਾਂ ਨੇ ਪਿੰਗਲੇ ਨੂੰ ਇੱਕ ਦੋ ਦਿਨ ਕਾਂਸ਼ੀ ਆਪਣੇ ਕੋਲ ਰੱਖਿਆ ਅਤੇ ਉਸ ਤੋਂ ਬਾਅਦ ਪੰਜਾਬ ਭੇਜ ਦਿੱਤਾ। ਉਸ ਨੇ ਉਹਨਾਂ ਨੂੰ ਕਿਹਾ ਕਿ ਉਹ ਉਸ ਰਾਹੀਂ ਪੰਜਾਬ ਅੰਦਰ ਵੱਡੀ ਮਾਤਰਾ ਵਿੱਚ ਬੰਬ ਗੋਲੇ ਭੇਜ ਸਕਦੇ ਹਨ। ਸਨਿਆਲ ਨੇ ਪਿੰਗਲੇ ਨੂੰ ਕਿਹਾ ਕਿ ਬੰਬ ਗੋਲੇ ਤਾਂ ਭੇਜੇ ਜਾ ਸਕਦੇ ਹਨ ਪਰ ਇੱਕ ਇੱਕ ਗੋਲੇ ਦੇ ਬਣਾਉਣ 'ਤੇ 16 ਰੁਪਏ ਦੇ ਲਗਭਗ ਖਰਚ ਹੁੰਦਾ ਹੈ। ਇਸ ਲਈ ਰੁਪਏ ਪੈਸੇ ਦੀ ਮਦਦ ਮਿਲੇ ਬਿਨਾਂ ਬੇਹਿਸਾਬ ਗੋਲਿਆਂ ਦਾ ਭੇਜਣਾ ਔਖਾ ਹੈ। ਇਹਨਾਂ ਨਾਲ ਪ੍ਰਿਥਵੀ ਸਿੰਘ ਅਤੇ ਕਰਤਾਰ ਸਿੰਘ ਦੀ ਵੀ ਚਰਚਾ ਕਰ ਦਿੱਤੀ ਗਈ। ਹੁਣ ਰੁਪਏ ਲਿਆਉਣ ਅਤੇ ਪੰਜਾਬੀਆਂ ਦਾ ਹਾਲ ਜਾਣਨ ਲਈ ਪਿੰਗਲੇ ਪੰਜਾਬ ਗਏ। ਇਸ ਤਰੀਕੇ ਨਾਲ ਪਿੰਗਲੇ ਦੇ ਜ਼ਰੀਏ ਬੰਗਾਲੀ ਦਲ ਦਾ ਪੰਜਾਬ ਦੇ ਗਦਰੀਆਂ ਨਾਲ ਮੁੜ ਸੰਪਰਕ ਜੁੜ ਗਿਆ। ਇਸ ਦੇ ਨਾਲ ਹੀ ਪੰਜਾਬ ਵਿੱਚ ਗਦਰੀਆਂ ਦੀਆਂ ਸਰਗਰਮੀਆਂ ਅੰਦਰ ਇੱਕ ਨਵਾਂ ਮੋੜ ਆ ਗਿਆ ਸੀ। ਭਾਗ 10 ਬਗਾਵਤ ਦੀਆਂ ਤਿਆਰੀਆਂ। ਸਰਾਭੇ ਨੇ ਕਮਾਨ ਸੰਭਾਲੀ। ਜਿਹੜੇ ਪ੍ਰਮੁੱਖ ਗਦਰੀ ਪੁਲਿਸ ਦੀਆਂ ਨਿਗਾਹਾਂ ਤੋਂ ਬਚ ਕੇ ਪੰਜਾਬ ਪਹੁੰਚਣ ਵਿੱਚ ਸਫਲ ਹੋ ਗਏ ਸਨ ਉਹਨਾਂ ਸਾਹਮਣੇ ਸਭ ਨਾਲੋਂ ਪਹਿਲਾਂ ਅਤੇ ਪ੍ਰਮੁੱਖ ਕਾਰਜ ਇੱਕ ਦੂਜੇ ਨਾਲ ਸੰਪਰਕ ਕਾਇਮ ਕਰਨਾ ਸੀ। ਚੰਗਾ ਇਹ ਹੋਇਆ ਕਿ ਉਹਨਾਂ ਨੇ ਇਹ ਸਮੱਸਿਆ ਸਫ਼ਰ ਦੇ ਦੌਰਾਨ ਜਹਾਜ਼ਾਂ ਵਿੱਚ ਹੀ ਵਿਚਾਰ ਲਈ ਸੀ ਅਤੇ ਵੱਖ ਵੱਖ ਖੇਤਰਾਂ ਦੇ ਇਨਕਲਾਬੀਆਂ ਦੇ ਪੰਜਾਬ ਜਾ ਕੇ ਮਿਲਣ ਦੇ ਆਰਜ਼ੀ ਟਿਕਾਣੇ ਮਿਥ ਲਏ ਸਨ। ਤੋਸ਼ਾ ਮਾਰੂ ਵਿੱਚ ਸਫ਼ਰ ਕਰਨ ਵਾਲੇ ਗਦਰੀਆਂ ਨੇ ਹਾਂਗਕਾਂਗ ਵਿਖੇ ਹੀ ਤੈਅ ਕਰ ਲਿਆ ਸੀ ਕਿ ਜੇਕਰ ਉਹ ਪੁਲਿਸ ਤੋਂ ਬਚ ਕੇ ਪੰਜਾਬ ਪੁੱਜਣ ਵਿੱਚ ਕਾਮਯਾਬ ਹੋ ਗਏ ਤਾਂ ਉਹ ਸਾਰੇ 17 ਨਵੰਬਰ ਨੂੰ ਲੁਧਿਆਣੇ ਨੇੜੇ ਲਾਡੂਵਾਲ ਦੇ ਰੇਲਵੇ ਸਟੇਸ਼ਨ 'ਤੇ ਇਕੱਠੇ ਹੋਣਗੇ। ਇਸ ਤੋਂ ਇਲਾਵਾ ਮੋਗਾ ਅਤੇ ਜਗਰਾਓਂ ਵਿਖੇ ਵੀ ਮਿਲਣ ਦੀਆਂ ਥਾਵਾਂ ਨਿਸ਼ਚਿਤ ਕਰ ਲਈਆਂ ਗਈਆਂ ਸਨ। ਮਾਝੇ ਦੇ ਗਦਰੀਆਂ ਨੂੰ ਦੀਵਾਲੀ ਵਾਲੇ ਦਿਨ ਅੰਮ੍ਰਿਤਸਰ ਘੰਟਾ ਘਰ ਵਿਖੇ ਮਿਲਣ ਲਈ ਕਿਹਾ ਗਿਆ ਸੀ ਪਰ ਕੁਝ ਗਦਰੀ ਦੀਵਾਲੀ ਤੋਂ ਪਹਿਲਾਂ ਹੀ ਅੰਮ੍ਰਿਤਸਰ ਘੰਟਾ ਘਰ ਵਿਖੇ ਇਕੱਠੇ ਹੋਏ ਅਤੇ ਉਹਨਾਂ ਨਾਨਕ ਸਿੰਘ ਦੇ ਚੁਬਾਰੇ ਵਿੱਚ ਜਾ ਕੇ ਸਾਰੀ ਹਾਲਤ ਦਾ ਜਾਇਜ਼ਾ ਲਿਆ। ਫੈਸਲਾ ਹੋਇਆ ਕਿ ਜਦੋਂ ਤੱਕ ਬਾਹਰੋਂ ਦੂਸਰੇ ਇਨਕਲਾਬੀ ਦੇਸ਼ ਨਹੀਂ ਪਰਤ ਆਉਂਦੇ ਉਦੋਂ ਤੱਕ ਪਿੰਡਾਂ ਵਿੱਚ ਫਿਰ ਕੇ ਪ੍ਰਚਾਰ ਕੀਤਾ ਜਾਵੇ ਅਤੇ ਬਾਹਰੋਂ ਆਉਣ ਵਾਲੇ ਇਨਕਲਾਬੀਆਂ ਨਾਲ ਜਿੰਨਾ ਛੇਤੀ ਹੋ ਸਕੇ ਤਾਲਮੇਲ ਕੀਤਾ ਜਾਵੇ। ਕੁਝ ਦਿਨਾਂ ਬਾਅਦ ਡਾਕਟਰ ਮਥਰਾ ਦੀ ਅਗਵਾਈ ਹੇਠ 19-20 ਆਦਮੀਆਂ ਦਾ ਜਥਾ ਅੰਮ੍ਰਿਤਸਰ ਪੁੱਜ ਗਿਆ ਸੀ। ਮਿੱਥੇ ਪ੍ਰੋਗਰਾਮ ਅਨੁਸਾਰ ਦੀਵਾਲੀ ਵਾਲੇ ਦਿਨ 16-17 ਅਕਤੂਬਰ ਨੂੰ ਨਾਨਕ ਸਿੰਘ ਦੇ ਚੁਬਾਰੇ ਵਿੱਚ ਫਿਰ ਮੀਟਿੰਗ ਕੀਤੀ ਗਈ ਜਿਸ ਵਿੱਚ ਭਾਈ ਗੁੱਜਰ ਸਿੰਘ ਭਕਣਾ, ਡਾਕਟਰ ਮਥਰਾ ਸਿੰਘ, ਭਾਈ ਪਿਆਰਾ ਸਿੰਘ ਲੰਗੇਰੀ ਆਦਿ ਗਦਰੀ ਸ਼ਾਮਿਲ ਹੋਏ। ਉੱਧਰ ਮਾਲਵੇ ਅਤੇ ਦੁਆਬੇ ਦੇ ਕੁਝ ਪ੍ਰਮੁੱਖ ਗਦਰੀ ਵਰਕਰ ਮਿੱਥੇ ਪ੍ਰੋਗਰਾਮ ਅਨੁਸਾਰ 17 ਨਵੰਬਰ ਨੂੰ ਲਾਡੂਵਾਲ ਦੇ ਸਟੇਸ਼ਨ ਉੱਤੇ ਇਕੱਠੇ ਹੋਏ। ਇਸ ਮੀਟਿੰਗ ਵਿੱਚ ਸ਼ਾਮਿਲ ਹੋਣ ਵਾਲਿਆਂ 'ਚੋਂ ਵਿਸ਼ੇਸ਼ ਇਹ ਸਨ ਭਾਈ ਪ੍ਰਿਥਵੀ ਸਿੰਘ ਲਾਲੜੂ, ਪੰਡਿਤ ਜਗਤ ਰਾਮ ਹਰਿਆਣਾ, ਭਾਈ ਕਰਤਾਰ ਸਿੰਘ ਸਰਾਭਾ, ਭਾਈ ਨਿਧਾਨ ਸਿੰਘ ਚੁੱਗਾ, ਭਾਈ ਜਗਤ ਸਿੰਘ ਸੁਰ ਸਿੰਘ, ਭਾਈ ਰਾਮ ਰੱਖਾ, ਪੰਡਿਤ ਕਾਸ਼ੀ ਰਾਮ ਮਲੌੜੀ, ਭਾਈ ਜਗਤ ਸਿੰਘ ਬਿੰਜਲ, ਨਵਾਬ ਖਾਂ ਆਦਿ ਆਦਿ। ਇਸ ਦੇ 2 ਦਿਨਾਂ ਬਾਅਦ 19 ਨਵੰਬਰ ਨੂੰ ਮੋਗਾ ਵਿਖੇ ਵੀ ਇੱਕ ਮੀਟਿੰਗ ਹੋਈ ਜਿਸ ਵਿੱਚ ਭਾਈ ਨਿਧਾਨ ਸਿੰਘ ਚੁੱਗਾ ਅਤੇ ਭਾਈ ਕਰਤਾਰ ਸਿੰਘ ਸਰਾਭਾ ਸਮੇਤ ਇਲਾਕੇ ਦੇ ਸਾਰੇ ਗਦਰੀ ਸ਼ਾਮਿਲ ਹੋਏ ਸਨ। ਅੰਗਰੇਜ਼ ਸਰਕਾਰ ਨੂੰ ਬਾਹਰੋਂ ਆਏ ਗਦਰੀਆਂ ਦੇ ਇਰਾਦੇ ਪ੍ਰਗਟ ਹੋ ਜਾਣ ਕਰਕੇ ਪੰਜਾਬ ਦੇ ਕੇਂਦਰੀ ਜ਼ਿਲ੍ਹਿਆਂ ਅੰਦਰ ਸਰਕਾਰ ਨੇ ਫੁਰਤੀ ਨਾਲ ਅਹਿਤਿਆਦੀ ਕਦਮ ਚੁੱਕ ਲਏ ਗਏ ਸਨ। ਪਿੰਡਾਂ ਅੰਦਰ ਜੈਲਦਾਰਾਂ, ਨੰਬਰਦਾਰਾਂ ਅਤੇ ਚੌਂਕੀਦਾਰਾਂ ਨੂੰ ਸ਼ੱਕੀ ਬੰਦਿਆਂ ਦੀ ਪਛਾਣ ਕਰਨ ਅਤੇ ਉਹਨਾਂ ਦੇ ਆਉਣ ਜਾਣ ਦੀ ਖਬਰ ਰੱਖਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਸਨ ਅਤੇ ਇਨਕਲਾਬੀਆਂ
ਬਾਰੇ ਸੂਹ ਦੇਣ ਵਾਲੇ ਮੁਖਬਰਾਂ ਨੂੰ ਇਨਾਮਾਂ ਅਤੇ ਜਗੀਰਾਂ ਨਾਲ ਨਿਵਾਜਣ ਦੇ ਐਲਾਨ ਕਰ ਦਿੱਤੇ ਗਏ ਸਨ। ਦਰਿਆਵਾਂ ਅਤੇ ਨਹਿਰਾਂ ਦੇ ਪੁਲਾਂ ਦੀ ਸੁਰੱਖਿਆ ਲਈ ਫੌਜੀ ਗਾਰਦਾਂ ਦੇ ਪਹਿਰੇ ਲਾ ਦਿੱਤੇ ਗਏ ਸਨ। ਪਰ ਸਰਕਾਰ ਦੀ ਸਖਤੀ ਅਤੇ ਕਰੜੀ ਨਿਗਰਾਨੀ ਦੇ ਬਾਵਜੂਦ ਗਦਰੀ ਇਨਕਲਾਬੀਆਂ ਨੇ ਮੌਕੇ ਮੁਤਾਬਕ ਕੰਮ ਕਰਨ ਲਈ ਤਰਕੀਬਾਂ ਘੜ ਲਈਆਂ ਸਨ ਅਤੇ ਆਪਸੀ ਤਾਲਮੇਲ ਅਤੇ ਜਥੇਬੰਦੀ ਦਾ ਮੁੱਢਲਾ ਢਾਂਚਾ ਕਾਇਮ ਕਰ ਲਿਆ ਸੀ। ਕਾਰਜਾਂ ਦੀ ਮੋਟੀ ਜਿਹੀ ਨਿਸ਼ਾਨਦੇਹੀ ਅਤੇ ਵੰਡ ਕਰ ਲਈ ਸੀ। ਪਾਰਟੀ ਦੇ ਕਰਨ ਗੋਚਰੇ ਮੁੱਖ ਕਾਰਜ ਇਹ ਸਨ। ਨੰਬਰ 1, ਆਮ ਜਨਤਾ ਨੂੰ ਗਦਰ ਪਾਰਟੀ ਦੇ ਉਦੇਸ਼ਾਂ ਤੋਂ ਜਾਣੂ ਕਰਾਉਣ ਲਈ ਪ੍ਰਚਾਰ ਦੀ ਜਥੇਬੰਦ ਮੁਹਿੰਮ ਚਲਾਉਣੀ ਅਤੇ ਇਸ ਮੰਤਵ ਲਈ ਪ੍ਰਚਾਰ ਸਮੱਗਰੀ ਛਾਪਣ ਅਤੇ ਵੰਡਣ ਦੇ ਇੰਤਜ਼ਾਮ ਕਰਨੇ। ਨੰਬਰ 2, ਫੌਜਾਂ ਅੰਦਰ ਪ੍ਰਚਾਰ ਕਰਨ ਲਈ ਠੋਸ ਵਿਉਂਤਬੰਦੀ ਕਰਨੀ ਅਤੇ ਇਸ ਮੰਤਵ ਲਈ ਅੱਡ ਅੱਡ ਬੰਦਿਆਂ ਨੂੰ ਜ਼ਿੰਮੇਵਾਰੀਆਂ ਸੌਂਪਣੀਆਂ। ਨੰਬਰ 3, ਬਗਾਵਤ ਲਈ ਲੋੜੀਂਦੇ ਹਥਿਆਰਾਂ ਦਾ ਇੰਤਜ਼ਾਮ ਕਰਨਾ। ਨੰਬਰ 4, ਉਪਰੋਕਤ ਸਾਰੇ ਕਾਰਜਾਂ ਦੀ ਪੂਰਤੀ ਲਈ ਲੋੜੀਂਦੀ ਮਾਇਆ ਹਾਸਿਲ ਕਰਨ ਵਾਸਤੇ ਯੋਗ ਉਪਾਅ ਕਰਨੇ। ਆਮ ਜਨਤਾ ਵਿੱਚ ਪ੍ਰਚਾਰ। ਪੰਜਾਬ ਦੀ ਆਮ ਜਨਤਾ ਨੂੰ ਗਦਰ ਲਈ ਉਭਾਰਨ ਵਾਸਤੇ ਗਦਰੀ ਵਰਕਰ ਜਵਾਨੀ ਪ੍ਰਚਾਰ ਕਰਨ ਦਾ ਕੋਈ ਮੌਕਾ ਖੁੰਝਣ ਨਹੀਂ ਦਿੰਦੇ ਸਨ। ਸਿੱਖ ਇਤਿਹਾਸ ਦੇ ਅਹਿਮ ਦਿਹਾੜਿਆਂ ਉੱਤੇ ਜਿੱਥੇ ਵੀ ਸਿੱਖਾਂ ਦਾ ਭਰਵਾਂ ਇਕੱਠ ਜੁੜਦਾ ਸੀ ਉੱਥੇ ਗਦਰੀ ਆਗੂ ਬੇਖੌਫ ਹੋ ਕੇ ਸਟੇਜਾਂ ਉੱਤੇ ਗਦਰ ਦਾ ਸੁਨੇਹਾ ਦਿੰਦੇ ਅਤੇ ਗਦਰ ਦੀ ਗੂੰਜ ਵਿੱਚੋਂ ਜੋਸ਼ੀਲੀਆਂ ਕਵਿਤਾਵਾਂ ਸੁਣਾ ਕੇ ਲੋਕਾਂ ਦੇ ਦਿਲਾਂ ਅੰਦਰ ਅੰਗਰੇਜ਼ੀ ਸਰਕਾਰ ਵਿਰੁੱਧ ਰੋਹ ਭਰਦੇ। ਸਰਕਾਰੀ ਦਸਤਾਵੇਜ਼ਾਂ ਅਨੁਸਾਰ ਗਦਰੀ ਬੁਲਾਰਿਆਂ ਨੇ ਨਨਕਾਣਾ ਸਾਹਿਬ ਵਿਖੇ ਪਹਿਲੀ ਪਾਤਸ਼ਾਹੀ ਦੇ ਪ੍ਰਕਾਸ਼ ਦਿਵਸ ਮੌਕੇ ਮੁਕਤਸਰ ਮਾਘੀ ਦੇ ਮੇਲੇ 'ਤੇ ਅਤੇ ਤਰਨ ਤਾਰਨ ਦੀ ਮੱਸਿਆ ਅਤੇ ਭਰਵੇਂ ਦੀਵਾਨਾਂ ਨੂੰ ਸੰਬੋਧਨ ਕਰਦਿਆਂ ਸਿੱਖਾਂ ਨੂੰ ਅੰਗਰੇਜ਼ ਸਰਕਾਰ ਵਿਰੁੱਧ ਹਥਿਆਰਬੰਦ ਬਗਾਵਤ ਕਰਨ ਲਈ ਉਭਾਰਿਆ। ਭਾਈ ਨਿਧਾਨ ਸਿੰਘ ਚੁੱਗਾ ਲੁਧਿਆਣਾ ਦੇ ਕਈ ਪਿੰਡਾਂ ਵਿੱਚ ਦੀਵਾਨਾਂ ਉੱਤੇ ਖੁੱਲ੍ਹੇਆਮ ਬੋਲਦਾ ਰਿਹਾ। ਬਲਵੰਤ ਸਿੰਘ ਉਰਫ ਬੰਤਾ ਸਿੰਘ ਸੰਘਵਾਲ ਅਤੇ ਭਾਈ ਹਰਨਾਮ ਸਿੰਘ ਕੋਟਲਾ ਨੇ ਕਪੂਰਥਲਾ ਰਿਆਸਤ ਦੇ ਦਰਜਨਾਂ ਪਿੰਡਾਂ ਵਿੱਚ ਘੁੰਮ ਕੇ ਪ੍ਰਚਾਰ ਕੀਤਾ। ਭਾਈ ਪਿਆਰਾ ਸਿੰਘ ਨੇ ਥਾਣਾ ਮਹਿਲਪੁਰ ਦੇ ਪਿੰਡ ਵਿੱਚ, ਭਾਈ ਗਾਦਾ ਸਿੰਘ ਅਤੇ ਭਾਈ ਅਰਜਨ ਸਿੰਘ ਨੇ ਜਗਰਾਉਂ ਦੇ ਇਲਾਕੇ ਵਿੱਚ, ਢੁੱਡੀਕੇ ਪਿੰਡ ਦੇ ਭਾਈ ਈਸ਼ਰ ਸਿੰਘ, ਭਾਈ ਪਾਲਾ ਸਿੰਘ, ਭਾਈ ਪਾਖਰ ਸਿੰਘ ਆਦਿ ਨੇ ਥਾਣਾ ਅਜੇਤਵਾਲ ਦੇ ਇਲਾਕੇ ਵਿੱਚ, ਮਾਝੇ ਦੇ ਮਸ਼ਹੂਰ ਪਿੰਡ ਸੁਰ ਸਿੰਘ ਅਤੇ ਭਾਈ ਜਗਤ ਸਿੰਘ, ਭਾਈ ਪ੍ਰੇਮ ਸਿੰਘ, ਭਾਈ ਬੁੱਢਾ ਸਿੰਘ, ਭਾਈ ਕਾਲਾ ਸਿੰਘ ਤੋਂ ਇਲਾਵਾ ਹੋਰ ਬਹੁਤ ਸਾਰੇ ਗਦਰੀ ਵਰਕਰਾਂ ਨੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਗਦਰ ਦਾ ਸੁਨੇਹਾ ਦਿੱਤਾ। ਇਸੇ ਤਰ੍ਹਾਂ ਸਰਹਾਲੀ ਦੇ ਇਲਾਕੇ ਵਿੱਚ ਵੀ ਗਦਰ ਦਾ ਖੂਬ ਪ੍ਰਚਾਰ ਹੋਇਆ। ਜਵਾਨੀ ਪ੍ਰੋਪੋਗੰਡੇ ਦੇ ਨਾਲੋਂ ਨਾਲ ਗਦਰ ਪਾਰਟੀ ਨੇ ਆਮ ਜਨਤਾ ਅਤੇ ਅੰਗਰੇਜ਼ੀ ਫੌਜ ਦੀਆਂ ਦੇਸੀ ਪਲਟਣਾਂ ਅੰਦਰ ਛੋਟੇ ਕਿਤਾਬਚੇ ਅਤੇ ਹੱਥ ਪਰਚੇ ਛਾਪ ਕੇ ਵਿਆਪਕ ਪੱਧਰ 'ਤੇ ਵੰਡੇ। ਭਾਵੇਂ ਛੇਤੀ ਜੰਗ ਲੱਗਣ ਕਰਕੇ ਪਾਰਟੀ ਦੀ ਆਪਣਾ ਪ੍ਰੈਸ ਲਾਉਣ ਦੀ ਭਾਵਪੂਰਕ ਕਲਪੀ ਯੋਜਨਾ ਨੇਪਰੇ ਨਹੀਂ ਚੜ ਸਕੀ ਸੀ, ਪਰ ਗਦਰੀ ਆਗੂ ਦੁਸ਼ਵਾਰ ਹਾਲਤਾਂ ਮੂਹਰੇ ਈਨ ਮੰਨਣ ਵਾਲੇ ਨਹੀਂ ਸਨ। ਉਹ ਵਿਸ਼ੇਸ਼ ਮਿੱਟੀ ਦੇ ਬਣੇ ਹੋਏ ਸਨ। ਉਹਨਾਂ ਅੰਦਰ ਵੱਡੀਆਂ ਤੋਂ ਵੱਡੀਆਂ ਔਂਕੜਾਂ ਨੂੰ ਸਰ ਕਰਨ ਦੀ ਜੁਝਾਰੂ ਸਪਿਰਿਟ ਅਤੇ ਅਡੋਲਤਾ ਕੁੱਟ ਕੁੱਟ ਕੇ ਭਰੀ ਹੋਈ ਸੀ। ਜਾਣਕਾਰ ਸੂਤਰਾਂ ਅਨੁਸਾਰ ਭਾਈ ਕਰਤਾਰ ਸਿੰਘ ਸਰਾਭਾ ਨੇ ਲਾਲਾ ਰਾਮ ਸਰਨ ਦਾਸ ਨਾਲ ਰਲ ਕੇ ਕਿਸੇ ਗੁਪਤ ਜਗ੍ਹਾ 'ਤੇ ਪ੍ਰੈਸ ਚਾਲੂ ਕਰਨ ਦਾ ਪੁਰਜ਼ੋਰ ਯਤਨ ਕੀਤਾ, ਜੋ ਕਾਮਯਾਬ ਨਾ ਹੋ ਸਕਿਆ। ਇਸੇ ਤਰ੍ਹਾਂ ਭਾਈ ਗਾਦਾ ਸਿੰਘ ਨੇ, ਭਾਈ ਬੂਟਾ ਸਿੰਘ ਨੇ ਆਸਾ ਮਾਜਰਾ ਪਿੰਡ ਵਿੱਚ ਪ੍ਰੈਸ ਲਾਉਣ ਦਾ ਵਿਚਾਰ ਕੀਤਾ, ਪਰ ਹਾਲਤਾਂ ਦੀ ਬੇਵਫਾਈ ਅੱਗੇ ਉਹਨਾਂ ਦੀ ਕੋਈ ਵਾਹ ਨਾ ਚੱਲੀ। ਅਖੀਰ ਵਿੱਚ ਭਾਈ ਕਰਤਾਰ ਸਿੰਘ ਸਰਾਭਾ ਨੇ ਲੁਧਿਆਣਾ ਸਕੂਲ ਦੇ ਵਿਦਿਆਰਥੀਆਂ ਦੀ ਮਦਦ ਨਾਲ ਹੱਥ ਨਾਲ ਗੇੜਨ ਵਾਲੀਆਂ ਸਾਈਕਲੋ ਸਟਾਈਲ ਮਸ਼ੀਨਾਂ ਦੇ ਜ਼ਰੀਏ ਗਦਰ ਪਾਰਟੀ ਦੀਆਂ ਲਿਖਤਾਂ ਛਾਪਣ ਦਾ ਜੁਗਾੜ ਕਾਇਮ ਕੀਤਾ। ਸਰਾਭਾ ਦੀ ਤੇਜਸਵੀ ਸ਼ਖਸੀਅਤ ਨੇ ਇਹਨਾਂ ਵਿਦਿਆਰਥੀਆਂ ਅੰਦਰ ਅਜਿਹੀ ਊਰਜਾ ਜਗਾ ਦਿੱਤੀ ਕਿ ਉਹ ਥੱਕਣਾ ਭੁੱਲ ਗਏ। ਉਹ ਪੂਰੀ ਰਾਤ ਮਸ਼ੀਨਾਂ ਗੇੜਦੇ ਰਹਿੰਦੇ ਅਤੇ ਦਿਨ ਨੂੰ ਛਾਪੀਆਂ ਹੋਈਆਂ ਲਿਖਤਾਂ ਦੇ ਬੰਡਲ ਦੂਰ ਦੂਰ ਤੱਕ ਠਿਕਾਣਿਆਂ 'ਤੇ ਛੱਡ ਕੇ ਰਾਤ ਨੂੰ ਵਾਪਸ ਆ ਕੇ ਫਿਰ ਮਸ਼ੀਨਾਂ ਘੁਮਾਉਣੀਆਂ ਸ਼ੁਰੂ ਕਰ ਦਿੰਦੇ। ਕਦੇ ਕਦੇ ਗਦਰੀ ਵਰਕਰਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਉਹ ਹੱਥਾਂ ਨਾਲ ਕਾਰਬਨ ਕਾਪੀਆਂ ਕਰਕੇ ਡੰਗ ਟਪਾਉਂਦੇ। ਪੁਰਾਤਨ ਸਿੰਘਾਂ
ਦੀ ਔਖੀਆਂ ਹਾਲਤਾਂ ਅੰਦਰ ਵੀ ਹਮੇਸ਼ਾ ਚੜ੍ਹਦੀ ਕਲਾ ਦੀ ਅਡੋਲ ਅਵਸਥਾ ਵਿੱਚ ਰਹਿਣ ਦੀ ਰੀਤ ਦਾ ਪਾਲਣ ਕਰਦੇ ਹੋਏ ਗਦਰੀ ਵਰਕਰਾਂ ਨੇ ਇਹਨਾਂ ਸਾਈਕਲੋ ਸਟਾਈਲ ਮਸ਼ੀਨਾਂ ਦਾ ਨਾਂ ਭੜਥੂ ਪ੍ਰੈਸ ਰੱਖਿਆ। ਛਪੀਆਂ ਹੋਈਆਂ ਲਿਖਤਾਂ ਲੁਧਿਆਣੇ ਤੋਂ ਹੀ ਵੱਖ ਵੱਖ ਥਾਵਾਂ 'ਤੇ ਭੇਜੀਆਂ ਜਾਂਦੀਆਂ ਸਨ। ਇਹ ਸਾਰੀ ਸਰਗਰਮੀ ਦਾ ਸੂਤਰ ਧਾਰਕ ਭਾਈ ਕਰਤਾਰ ਸਿੰਘ ਸਰਾਭਾ ਸੀ। ਉਹ ਛਾਪਣ ਲਈ ਲਿਖਤਾਂ ਦੀ ਚੋਣ ਕਰਨ, ਛਪਾਈ ਵਿੱਚ ਹੱਥ ਵਟਾਉਣ ਅਤੇ ਇਹਨਾਂ ਨੂੰ ਪਿੰਡਾਂ ਅਤੇ ਛਾਉਣੀਆਂ ਅੰਦਰ ਪਹੁੰਚਾਉਣ ਦੇ ਸਾਰੇ ਅਮਲਾਂ ਵਿੱਚ ਮੋਹਰੀ ਭੂਮਿਕਾ ਨਿਭਾਉਂਦਾ ਸੀ। ਰੇਲਾਂ ਦੇ ਸਫ਼ਰ ਤੋਂ ਇਲਾਵਾ ਉਹ ਹਰ ਰੋਜ਼ ਸਾਈਕਲ ਉੱਤੇ ਲੰਮੇ ਪੈਂਡੇ ਕਰਦਾ ਸੀ। ਉਹ ਕਦੇ ਲਾਹੌਰ, ਕਦੇ ਅੰਮ੍ਰਿਤਸਰ, ਕਦੇ ਲੁਧਿਆਣੇ, ਕਦੇ ਮੋਗੇ, ਕਦੇ ਫਿਰੋਜ਼ਪੁਰ, ਕਦੇ ਜਲੰਧਰ ਫਗਵਾੜੇ, ਕਦੇ ਲੋਹਟ ਬੱਧੀ, ਕਦੇ ਨੰਗਲ ਕਲਾਂ ਅਤੇ ਹੋਰ ਅਨੇਕਾਂ ਥਾਵਾਂ 'ਤੇ ਹਾਜ਼ਰ ਹੁੰਦਾ ਸੀ। ਮੁਕੱਦਮੇ ਦੌਰਾਨ ਗਵਾਹਾਂ ਦੇ ਬਿਆਨਾਂ ਵਿੱਚੋਂ ਜ਼ਾਹਿਰ ਹੋਈ ਉਸ ਦੀਆਂ ਸਰਗਰਮੀਆਂ ਦੀ ਤਫਤੀਸ਼ ਨੇ ਜੱਜਾਂ ਨੂੰ ਅਸਚਰਜ ਕਰ ਦਿੱਤਾ ਸੀ। ਉਹਨਾਂ ਨੇ ਮੁਕੱਦਮੇ ਦੀ ਲਿਖਤ ਅੰਦਰ ਉਸ ਲਈ ਅੰਗਰੇਜ਼ੀ ਦਾ ਸ਼ਬਦ ਯੂਬੀਕੁਇਟਸ ਵਰਤਿਆ, ਜਿਸ ਦਾ ਭਾਵ ਹੈ ਸ਼ਲੇਡੇ ਵਾਂਗੂ ਹਰ ਥਾਂ ਹਾਜ਼ਰ ਹੋਣ ਵਾਲਾ। ਸਚਿੰਦਰ ਨਾਥ ਸਨਿਆਲ ਸਰਾਭੇ ਦੀ ਲਗਨ ਅਤੇ ਊਰਜਾ ਤੋਂ ਬੇਹੱਦ ਪ੍ਰਭਾਵਿਤ ਹੋਇਆ ਸੀ। ਉਸਨੇ ਲਿਖਿਆ ਹੈ ਕਿ 19 ਦਿਨੀ ਕਰਤਾਰ ਸਿੰਘ ਬਹੁਤ ਸਖ਼ਤ ਮਿਹਨਤ ਕਰ ਰਹੇ ਸਨ। ਉਹ ਹਰ ਰੋਜ਼ ਸਾਈਕਲ 'ਤੇ ਪਿੰਡਾਂ ਵਿੱਚ ਲਗਭਗ 40-50 ਮੀਲ ਦਾ ਚੱਕਰ ਲਾਉਂਦੇ ਸਨ, ਪਿੰਡ ਪਿੰਡ ਕੰਮ ਕਰਨ ਲਈ ਜਾਂਦੇ ਸਨ। ਇੰਨੀ ਮਿਹਨਤ ਕਰਨ 'ਤੇ ਵੀ ਉਹ ਥੱਕਦੇ ਨਹੀਂ ਸਨ। ਜਿੰਨੀ ਉਹ ਮਿਹਨਤ ਕਰਦੇ ਸਨ, ਓਨੀ ਹੀ ਉਹਨਾਂ ਵਿੱਚ ਹੋਰ ਫੁਰਤੀ ਆ ਜਾਂਦੀ ਸੀ। ਪਿੰਡਾਂ ਦੇ ਚੱਕਰ ਲਾ ਕੇ ਉਹ ਉਹਨਾਂ ਪਲਟਣਾਂ ਵੱਲ ਜਾਂਦੇ ਜਿਨ੍ਹਾਂ ਵਿੱਚ ਕੰਮ ਨਹੀਂ ਕੀਤਾ ਗਿਆ ਸੀ। ਛਾਉਣੀਆਂ ਅੰਦਰ ਪ੍ਰਚਾਰ। ਗਦਰ ਪਾਰਟੀ ਨੇ ਦੇਸ਼ ਆਉਣ ਤੋਂ ਪਹਿਲਾਂ ਹੀ ਆਪਣੇ ਵਰਕਰਾਂ ਨੂੰ ਇਹ ਖਾਸ ਹਦਾਇਤ ਕੀਤੀ ਸੀ ਕਿ ਉਹ ਆਪਣੀ ਜਾਣ ਪਛਾਣ ਵਾਲੇ ਫੌਜੀਆਂ ਨਾਲ ਜਿਵੇਂ ਵੀ ਹੋ ਸਕੇ ਚਿੱਠੀ ਪੱਤਰ ਜਾਂ ਦੋਸਤਾਂ ਰਿਸ਼ਤੇਦਾਰਾਂ ਦੇ ਜ਼ਰੀਏ ਸੰਪਰਕ ਬਣਾਉਣ ਅਤੇ ਉਹਨਾਂ ਨੂੰ ਅੰਗਰੇਜ਼ ਸਰਕਾਰ ਦੀ ਸੇਵਾ ਕਰਨ ਦੀ ਥਾਂ ਦੇਸ਼ ਦੀ ਆਜ਼ਾਦੀ ਲਈ ਲੜਨ ਵਾਸਤੇ ਪ੍ਰੇਰਿਤ ਕਰਨ। ਜਾਣ ਪਛਾਣ ਵਾਲੇ ਸਿਪਾਹੀਆਂ ਨੂੰ ਕਿਹਾ ਜਾਵੇ ਕਿ ਉਹ ਆਪਣੇ ਨਾਲ ਦੇ ਸਿਪਾਹੀਆਂ ਅੰਦਰ ਵੀ ਦੇਸ਼ ਭਗਤੀ ਦੀ ਜਾਗ ਲਾਉਣ। ਦੇਸ਼ ਆਉਂਦਿਆਂ ਹੀ ਗਦਰੀ ਵਰਕਰ ਪੂਰੀ ਗਰਮਜੋਸ਼ੀ ਨਾਲ ਇਸ ਕਾਰਜ ਵਿੱਚ ਜੁੱਟ ਗਏ ਸਨ। ਪਾਰਟੀ ਆਗੂਆਂ ਨੇ ਫੌਜ ਵਿੱਚ ਪ੍ਰਚਾਰ ਕਰਨ ਲਈ ਆਪਣੇ ਬਿਹਤਰੀਨ ਵਰਕਰਾਂ ਦੀਆਂ ਉਚੇਚੀਆਂ ਡਿਊਟੀਆਂ ਲਾ ਦਿੱਤੀਆਂ ਸਨ, ਜਿਸ ਮੁਤਾਬਕ ਭਾਈ ਕਰਤਾਰ ਸਿੰਘ ਸਰਾਭਾ ਨੇ ਭਾਈ ਨਿਧਾਨ ਸਿੰਘ ਚੁੱਗਾ ਨੂੰ ਫਿਰੋਜ਼ਪੁਰ, ਭਾਈ ਪ੍ਰੇਮ ਸਿੰਘ ਨੂੰ ਮੀਆਂ ਮੀਰ, ਭਾਈ ਹਿਰਦੇ ਰਾਮ ਨੂੰ ਜਲੰਧਰ, ਭਾਈ ਹਰਨਾਮ ਸਿੰਘ ਕਹੂਟਾ ਨੂੰ ਜੇਹਲਮ, ਰਾਵਲਪਿੰਡੀ, ਪਿਸ਼ਾਵਰ ਅਤੇ ਮਰਦਾਨ ਦੀਆਂ ਛਾਉਣੀਆਂ ਅੰਦਰ ਕੰਮ ਕਰਨ ਦੀ ਜ਼ਿੰਮੇਵਾਰ ਸੌਂਪੀ ਗਈ। ਭਾਈ ਪਿਆਰਾ ਸਿੰਘ ਲੰਗੇਰੀ ਨੂੰ ਬੰਨੂ ਅਤੇ ਕੁਹਾਟ ਦੀਆਂ ਛਾਉਣੀਆਂ ਵਿੱਚ ਭੇਜਿਆ ਗਿਆ। ਵਿਸ਼ਨੂੰ ਗਣੇਸ਼ ਪਿੰਗਲੇ ਨੂੰ ਮੇਰਠ ਦੀਆਂ ਛਾਉਣੀਆਂ ਅੰਦਰ ਉਚੇਚਾ ਰਾਜਪੂਤ ਪਲਟਣਾ ਅੰਦਰ ਪ੍ਰਚਾਰ ਕਰਨ ਲਈ ਕਿਹਾ ਗਿਆ। ਅਮਲੀ ਤੌਰ 'ਤੇ ਭਾਈ ਕਰਤਾਰ ਸਿੰਘ ਸਰਾਭਾ ਨੇ ਛਾਉਣੀਆਂ ਅੰਦਰ ਪ੍ਰਚਾਰ ਕਰਨ ਅਤੇ ਦੇਸੀ ਪਲਟਣਾ ਨੂੰ ਬਗਾਵਤ ਕਰਨ ਲਈ ਪ੍ਰੇਰਿਤ ਕਰਨ ਦੇ ਸਮੁੱਚੇ ਅਮਲ ਦੀ ਕਮਾਨ ਸੰਭਾਲ ਲਈ ਸੀ। ਉਸਨੇ ਫਿਰੋਜ਼ਪੁਰ ਤੋਂ ਇਲਾਵਾ ਅੰਬਾਲਾ, ਮੇਰਠ, ਕਾਨਪੁਰ, ਆਗਰਾ, ਅਲਾਹਾਬਾਦ, ਦੀਨਾਪੁਰ, ਬਨਾਰਸ, ਲਖਨਊ, ਫੈਜ਼ਾਬਾਦ ਆਦਿ ਦੀਆਂ ਛਾਉਣੀਆਂ ਅੰਦਰ ਆਪ ਜਾ ਕੇ ਦੇਸੀ ਸਿਪਾਹੀਆਂ ਦੀਆਂ ਨਬਜ਼ਾਂ ਟੋਹੀਆਂ ਅਤੇ ਜਿੱਥੋਂ ਮਦਦ ਦੀ ਸੰਭਾਵਨਾ ਨਜ਼ਰ ਆਈ ਉਹਨਾਂ ਨਾਲ ਮੇਲ ਜੋਲ ਰੱਖਣ ਲਈ ਲੋੜੀਂਦੇ ਪ੍ਰਬੰਧ ਕੀਤੇ ਗਏ। ਜਾਨ ਨੂੰ ਜੋਖੋ ਵਿੱਚ ਪਾਉਣ ਵਾਲੇ ਇਸ ਕਾਰਜ ਵਿੱਚ ਮਾਲਵਾ ਖਾਲਸਾ ਹਾਈ ਸਕੂਲ ਦੇ ਇੱਕ ਵਿਦਿਆਰਥੀ ਸੁੱਚਾ ਸਿੰਘ ਨੇ ਸਰਾਭੇ ਦੀ ਪੂਰੀ ਸਰਗਰਮੀ ਨਾਲ ਹੱਥ ਵਟਾਇਆ, ਪਰ ਗ੍ਰਿਫਤਾਰ ਹੋ ਜਾਣ ਉਪਰੰਤ ਸੁੱਚਾ ਸਿੰਘ ਵਾਅਦਾ ਮੁਆਫ ਗਵਾਹ ਬਣ ਗਿਆ ਸੀ ਅਤੇ ਉਸਨੇ ਪਾਰਟੀ ਦੇ ਬਹੁਤ ਸਾਰੇ ਭੇਦ ਪ੍ਰਗਟ ਕਰ ਦਿੱਤੇ ਸਨ। ਛਾਉਣੀਆਂ ਦੀ ਸਮੁੱਚੀ ਸਥਿਤੀ ਦਾ ਹਿਸਾਬ ਲਾਉਣ ਤੋਂ ਬਾਅਦ ਗਦਰੀ ਆਗੂਆਂ ਨੇ ਬਗਾਵਤ ਦਾ ਆਰੰਭ ਮੀਆਂ ਮੀਰ, ਲਾਹੌਰ ਅਤੇ ਫਿਰੋਜ਼ਪੁਰ ਦੀਆਂ ਛਾਉਣੀਆਂ ਤੋਂ ਕਰਨ ਦਾ ਫੈਸਲਾ ਕੀਤਾ। ਇਸ ਅਨੁਸਾਰ ਮਾਝੇ ਦੇ ਗਦਰੀਆਂ ਨੂੰ ਮੀਆਂ ਮੀਰ ਅਤੇ ਮਾਲਵੇ ਅਤੇ ਦੁਆਬੇ ਦੇ ਇਨਕਲਾਬੀਆਂ ਨੂੰ ਫਿਰੋਜ਼ਪੁਰ ਦੀ ਛਾਉਣੀ ਵਿੱਚ ਬਗਾਵਤ ਕਰਨ ਦੀ ਮੋਟੀ ਜਿਹੀ ਕਾਰਜ ਵੰਡ ਕੀਤੀ ਗਈ। ਮੀਆਂ ਮੀਰ ਲਾਹੌਰ ਛਾਉਣੀ ਪੰਜਾਬ ਦੀ ਸਭ ਨਾਲੋਂ ਵੱਡੀ ਛਾਉਣੀ ਸੀ। ਅੰਗਰੇਜ਼ੀ ਫੌਜ ਦੀਆਂ ਭਾਰਤ ਅੰਦਰ ਕੁੱਲ 9 ਡਿਵੀਜ਼ਨਾਂ ਵਿੱਚੋਂ ਮੀਆਂ ਮੀਰ ਦੀ ਛਾਉਣੀ ਇੱਕ ਪੂਰੀ ਡਿਵੀਜ਼ਨ ਦਾ ਹੈੱਡਕੁਆਰਟਰ ਸੀ। ਪੰਜਾਬ ਦੀਆਂ ਸਾਰੀਆਂ ਛਾਉਣੀਆਂ ਇਸ ਦੇ ਹੇਠਾਂ ਸਨ, ਜਿਸ ਕਰਕੇ ਇਸ ਛਾਉਣੀ ਉੱਤੇ ਕਬਜ਼ਾ ਕਰਨਾ ਯੁੱਧ ਨੀਤਿਕ ਪੱਖ ਤੋਂ ਬੇਹੱਦ ਅਹਿਮ ਸੀ।
ਫਿਰੋਜ਼ਪੁਰ ਦੀ ਛਾਉਣੀ ਕਿਲੇ ਵਿੱਚ ਸਮੁੱਚੀ ਉਤਰੀ ਕਾਂਡ ਦਾ ਮੈਗਜ਼ੀਨ ਅਸਲਾਖਾਨਾ ਸੀ। ਇਸ ਛਾਉਣੀ ਉੱਤੇ ਕਬਜ਼ਾ ਕਰਕੇ ਸਾਰੀ ਉਤਰੀ ਫੌਜ ਲਈ ਜਮ੍ਹਾਂ ਕੀਤਾ ਅਸਲਾ ਲੁੱਟਿਆ ਜਾ ਸਕਦਾ ਸੀ। ਕਰਤਾਰ ਸਿੰਘ ਸਰਾਭਾ ਨੇ ਫਿਰੋਜ਼ਪੁਰ ਛਾਉਣੀ ਅੰਦਰਲੇ ਗਦਰ ਦੇ ਹਮਾਇਤੀ ਸਿਪਾਹੀਆਂ ਨਾਲ ਲਗਾਤਾਰ ਰਾਬਤਾ ਬਣਾਇਆ ਹੋਇਆ ਸੀ। ਉਹ ਨੇਵ ਨਾਲ ਉੱਥੇ ਚੱਕਰ ਮਾਰਦਾ ਰਹਿੰਦਾ ਸੀ। ਜੁਝਾਰੂ ਫੌਜੀਆਂ ਦੀ ਧਾਰਮਿਕ ਲਗਨ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇਹਨਾਂ ਦੋਨੋਂ ਪ੍ਰਮੁੱਖ ਛਾਉਣੀਆਂ ਅੰਦਰ ਜਿਹੜੇ ਸਿੱਖ ਫੌਜੀਆਂ ਨੇ ਆਪਣੀਆਂ ਜਾਨਾਂ ਦਾਅ ਤੇ ਲਾ ਕੇ ਗਦਰ ਪਾਰਟੀ ਦਾ ਸਾਥ ਦਿੱਤਾ ਉਹ ਸਾਰੇ ਧਰਮੀ ਬੰਦੇ ਸਨ। ਜਿਵੇਂ ਪਹਿਲਾਂ ਜ਼ਿਕਰ ਹੋ ਚੁੱਕਾ ਹੈ, ਫਿਰੋਜ਼ਪੁਰ ਵਿਖੇ ਤੈਨਾਤ 26 ਨੰਬਰ ਪੰਜਾਬੀ ਰੈਜੀਮੈਂਟ ਦੇ ਜਿਹੜੇ ਸਿਪਾਹੀ ਗਦਰੀਆਂ ਦੇ ਹਮਜੋਲੀ ਬਣੇ ਉਹਨਾਂ ਨੂੰ ਇਨਕਲਾਬ ਦੀ ਜਾਗ ਹਾਂਗਕਾਂਗ ਦੇ ਗੁਰਦੁਆਰੇ ਦੇ ਗ੍ਰੰਥੀ ਭਾਈ ਭਗਵਾਨ ਸਿੰਘ ਨੇ ਲਈ ਸੀ। 1912 ਦੇ ਅੰਤ ਵਿੱਚ ਜਦ ਚੀਨ ਅੰਦਰ ਮਾਂਚੂ ਰਾਜਵੰਸ਼ ਦੇ ਖਿਲਾਫ ਲੋਕਾਂ ਦਾ ਜਮਹੂਰੀ ਉਭਾਰ ਉੱਠ ਖੜ੍ਹਾ ਹੋਇਆ ਸੀ ਤਾਂ ਬਰਤਾਨਵੀ ਸਾਮਰਾਜੀ ਹਾਕਮਾਂ ਨੇ ਉਸ ਨੂੰ ਦਬਾਉਣ ਲਈ ਹੋਰਨਾਂ ਫੌਜੀ ਟੁਕੜੀਆਂ ਸਮੇਤ 26 ਨੰਬਰ ਪੰਜਾਬੀ ਰੈਜੀਮੈਂਟ ਨੂੰ ਵੀ ਪਹਿਲਾਂ ਕੁਝ ਸਮੇਂ ਲਈ ਚੀਨ ਅਤੇ ਫਿਰ 1913-14 ਵਿੱਚ ਲੰਮਾ ਚਿਰ ਹਾਂਗਕਾਂਗ ਵਿਖੇ ਤੈਨਾਤ ਕਰੀ ਰੱਖਿਆ ਸੀ। ਸਿੱਖਾਂ ਦਾ ਇਹ ਉਗੜਵਾਂ ਅਤੇ ਵਿਸ਼ੇਸ਼ ਧਾਰਮਿਕ ਲੱਛਣ ਹੈ ਕਿ ਉਹ ਭਾਵੇਂ ਦੁਨੀਆਂ ਦੇ ਕਿਸੇ ਵੀ ਖੇਤਰ ਅਤੇ ਕਿਸੇ ਵੀ ਮਹਿਕਮੇ ਵਿੱਚ ਕੰਮ ਕਰਦੇ ਹੋਣ, ਗੁਰਦੁਆਰਾ ਉਹਨਾਂ ਦੇ ਜੀਵਨ ਦਾ ਅਨਿੱਖੜਵਾਂ ਅੰਗ ਹੈ। ਹਰੇਕ ਜਗ੍ਹਾ ਗੁਰਦੁਆਰਾ ਸਥਾਪਿਤ ਕਰਨਾ ਉਹਨਾਂ ਦੀ ਸਮੂਹਿਕ ਤੌਰ 'ਤੇ ਤਰਜੀਹੀ ਲੋੜ ਬਣ ਜਾਂਦੀ ਹੈ। ਗੁਰਦੁਆਰੇ ਅੰਦਰ ਉਹਨਾਂ ਨੂੰ ਗੁਰੂ ਦੀ ਨੇੜਤਾ ਦਾ ਅਹਿਸਾਸ ਹੁੰਦਾ ਹੈ, ਜਿਸ ਨਾਲ ਉਹਨਾਂ ਨੂੰ ਜਿੱਥੇ ਆਤਮਿਕ ਸਕੂਨ ਮਿਲਦਾ ਹੈ ਉੱਥੇ ਨਾਲੋਂ ਨਾਲ ਉਹਨਾਂ ਅੰਦਰ ਆਤਮਿਕ ਬਲ ਅਤੇ ਭਰੋਸਾ ਵੀ ਪੈਦਾ ਹੁੰਦਾ ਹੈ। ਉਹਨਾਂ ਅੰਦਰ ਨੇਕ ਕਾਰਜ ਲਈ ਜੂਝਣ ਅਤੇ ਮਰਨ ਦੀ ਅੰਤਰੀਵ ਪ੍ਰੇਰਨਾ ਜਾਗ ਪੈਂਦੀ ਹੈ। ਗੁਰਦੁਆਰੇ ਅੰਦਰ ਹੁੰਦੇ ਕਥਾ ਵਿਖਿਆਨਾਂ ਅਤੇ ਗੁਰਮਤਿ ਵਿਚਾਰਾਂ ਦੇ ਜ਼ਰੀਏ ਉਹਨਾਂ ਅੰਦਰ ਸਮਕਾਲੀ ਇਤਿਹਾਸਿਕ ਪ੍ਰਸੰਗ ਅੰਦਰ ਨੇਕ ਕਾਰਜ ਦੀ ਠੋਸ ਰੂਪ ਵਿੱਚ ਪਛਾਣ ਕਰਨ ਦੀ ਬਲ ਬੁੱਧੀ ਪ੍ਰਫੁੱਲਤ ਹੁੰਦੀ ਹੈ। 26 ਨੰਬਰ ਪੰਜਾਬ ਪਿਆਦਾ ਫੌਜ ਨਾਲ ਇਹੀ ਵਰਤਾਰਾ ਵਾਪਰਿਆ ਸੀ। ਹਾਂਗਕਾਂਗ ਵਿਖੇ ਲਗਭਗ 1.5 ਸਾਲ ਦੀ ਠਹਿਰ ਦੌਰਾਨ ਇਸ ਪਲਟਨ ਦੇ ਧਾਰਮਿਕ ਲਗਨ ਵਾਲੇ ਸਿਪਾਹੀ ਹਰ ਐਤਵਾਰ ਨੇਮ ਨਾਲ ਗੁਰਦੁਆਰੇ ਜਾਂਦੇ ਸਨ। ਉੱਥੇ ਭਾਈ ਭਗਵਾਨ ਸਿੰਘ ਦੇ ਕਥਾ ਵਿਖਿਆਨਾਂ ਅਤੇ ਲੈਕਚਰਾਂ ਨੇ ਉਹਨਾਂ ਅੰਦਰ ਬਰਤਾਨਵੀ ਸਾਮਰਾਜ ਦੀ ਗੁਲਾਮੀ ਵਿਰੁੱਧ ਨਫ਼ਰਤ ਭਰ ਦਿੱਤੀ ਸੀ। ਸਿੱਖਾਂ ਦੇ ਧਾਰਮਿਕ ਅਤੇ ਵਿੱਦਿਅਕ ਅਸਥਾਨਾਂ ਅੰਦਰ ਅੰਗਰੇਜ਼ ਸਰਕਾਰ ਦੀ ਦਖਲ ਅੰਦਾਜ਼ੀ ਨੇ ਬਲਦੀ ਉੱਤੇ ਤੇਲ ਪਾਉਣ ਦਾ ਕੰਮ ਕੀਤਾ। ਇਹਨਾਂ ਮਰਜੀਵੜੇ ਸਿਪਾਹੀਆਂ ਦੇ ਮੋਹਰੀ ਭਾਈ ਹਰਨਾਮ ਸਿੰਘ ਕਾਲਾ ਸੰਘੀਆਂ ਨੇ ਲੰਮੀ ਕੈਦ ਕੱਟਣ ਉਪਰੰਤ ਆਪਣੀ ਆਤਮਕਥਾ ਬਿਆਨ ਕਰਦਿਆਂ ਦੱਸਿਆ ਸੀ ਕਿ ਇੱਕ ਦਿਨ 26 ਪੰਜਾਬੀ ਰੈਜੀਮੈਂਟ ਦੇ ਗੱਭਰੂਆਂ ਅੱਗੇ ਭਾਈ ਭਗਵਾਨ ਸਿੰਘ ਜੀ ਗ੍ਰੰਥੀ ਨੇ ਇਸ ਪ੍ਰਕਾਰ ਤਕਰੀਰ ਕੀਤੀ, ਖਾਲਸਾ ਜੀ ਤੁਹਾਨੂੰ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਦੀ ਦਾਤ ਇਸ ਲਈ ਨਹੀਂ ਬਖਸ਼ੀ ਕਿ ਤੁਸੀਂ ਫਰੰਗੀਆਂ ਦੇ ਗੋਲੇ ਬਣ ਜਾਓ। ਖਾਲਸਾ ਜੀ ਉੱਠੋ ਅਤੇ ਮੌਕਾ ਸੰਭਾਲੋ, ਵਕਤ ਵਿਚਾਰ ਸੋ ਬੰਦਾ ਹੋਏ ਦੇ ਗੁਰਵਾਕ ਅਨੁਸਾਰ ਮੌਕੇ ਦੀ ਨਜਾਗਤ ਸਮਝੋ। ਇਸ ਸਮੇਂ ਜਰਮਨ ਅਤੇ ਅੰਗਰੇਜ਼ਾਂ ਵਿਚਕਾਰ ਲੜਾਈ ਛਿੜਨ ਵਾਲੀ ਹੈ, ਤੁਹਾਨੂੰ ਸੋਚਣਾ ਚਾਹੀਦਾ ਹੈ ਕਿ ਅਜਿਹੇ ਸਮੇਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਫੌਜ ਦੇ ਗੋਰੇ ਅਫਸਰਾਂ ਨੂੰ ਜਦੋਂ ਇਸ ਗੱਲ ਦੀ ਸੂਹ ਲੱਗੀ ਤਾਂ ਉਹਨਾਂ ਫੌਜੀਆਂ ਦਾ ਗੁਰਦੁਆਰੇ ਅੰਦਰ ਜਾਣਾ ਬੰਦ ਕਰ ਦਿੱਤਾ, ਪਰ ਨੌਕਰਸ਼ਾਹੀ ਅਤੇ ਚਮਚਿਆਂ ਦੇ ਕਹਿਣ 'ਤੇ ਫੌਜੀ ਗੱਭਰੂ ਆਪਣੇ ਧਰਮ ਸਥਾਨ ਅੰਦਰ ਜਾਣੋ ਕਿਵੇਂ ਰੁਕ ਸਕਦੇ ਹਨ। ਫੌਜੀ ਰੰਗਰੂਟ ਕਿਸੇ ਨਾ ਕਿਸੇ ਢੰਗ ਨਾਲ ਗੁਰਦੁਆਰੇ ਆਉਂਦੇ ਹੀ ਰਹੇ। ਇਸ ਤਰੀਕੇ ਨਾਲ ਉਹਨਾਂ ਅੰਦਰ ਦੇਸ਼ ਨੂੰ ਆਜ਼ਾਦ ਕਰਾਉਣ ਦੀ ਰਾਜਸੀ ਸੋਝੀ ਅਤੇ ਤੜਫ ਪੈਦਾ ਹੋ ਗਈ ਸੀ ਅਤੇ ਉਹ ਗਦਰੀ ਅਖਬਾਰ ਦੇ ਜ਼ਰੀਏ ਗਦਰ ਪਾਰਟੀ ਦੇ ਸਮਰਥਕ ਅਤੇ ਪ੍ਰਸ਼ੰਸਕ ਬਣ ਗਏ ਸਨ। ਸਰਕਾਰੀ ਸੋਮਿਆਂ ਅਨੁਸਾਰ ਇਸ ਤੋਂ ਥੋੜ੍ਹੇ ਹੀ ਚਿਰ ਬਾਅਦ ਕੁਝ ਸਿਪਾਹੀਆਂ ਨੇ ਫੌਜ ਵਿੱਚੋਂ ਆਪਣੇ ਨਾਂ ਕਟਵਾਉਣ ਦੀਆਂ ਦਰਖਾਸਤਾਂ ਦਿੱਤੀਆਂ। ਗੋਰੇ ਅਫਸਰਾਂ ਨੇ ਭਾਈ ਹਰਨਾਮ ਸਿੰਘ ਅਤੇ 7 ਹੋਰਨਾਂ ਨੂੰ ਰੈਜੀਮੈਂਟ ਤੋਂ ਵੱਖ ਕਰਨ ਲਈ ਫਿਰੋਜ਼ਪੁਰ ਡਿਪੂ ਵਿਖੇ ਭੇਜ ਦਿੱਤਾ। ਇਸ ਤਰ੍ਹਾਂ ਕੁੱਬੇ ਦੇ ਵੱਜੀ ਲੱਤ ਗਦਰੀਆਂ ਲਈ ਵਰਦਾਨ ਸਾਬਿਤ ਹੋਈ। ਇਸ ਨਾਲ ਭਾਈ ਕਰਤਾਰ ਸਿੰਘ ਸਰਾਭਾ ਦਾ ਕਾਰਜ ਸੁਖਾਲਾ ਹੋ ਗਿਆ ਸੀ। ਭਾਵੇਂ ਫਿਰੋਜ਼ਪੁਰ ਅੰਦਰ ਬਗਾਵਤ ਲਈ ਤਤਪਰ ਸਿਪਾਹੀਆਂ ਦੇ ਆਗੂ ਭਾਈ ਹਰਨਾਮ ਸਿੰਘ ਕਾਲਾ ਸੰਘੀਆ, ਭਾਈ ਕਿਰਪਾ ਸਿੰਘ ਅਤੇ ਭਾਈ ਲਾਭ ਸਿੰਘ ਆਦਿ ਸਨ, ਉਵੇਂ ਮੀਆਂ ਮੀਰ
ਦੀ ਛਾਉਣੀ ਵਿੱਚ 23ਵੇਂ ਰਸਾਲੇ ਦਾ ਲੈਸ ਦਫੇਦਾਰ ਲਛਮਣ ਸਿੰਘ ਪਿੰਡ ਚੂਸਲੇਵੜ ਜ਼ਿਲ੍ਹਾ ਅੰਮ੍ਰਿਤਸਰ ਮਰਜੀਵੜਿਆਂ ਦਾ ਮੋਹਰੀ ਸੀ। ਇਸ ਰਸਾਲੇ ਦੇ ਗ੍ਰੰਥੀ ਮੂਲਾ ਸਿੰਘ ਦੇ ਬਿਆਨ ਅਨੁਸਾਰ ਲਛਮਣ ਸਿੰਘ ਅੰਦਰ ਧਾਰਮਿਕ ਲਗਨ ਕੁਹਾਟ ਵਿਖੇ ਪੈਦਾ ਹੋਈ ਸੀ, ਜਿੱਥੇ ਉਸਨੇ ਨੇਮ ਨਾਲ ਛਾਉਣੀ ਅੰਦਰਲੇ ਗੁਰਦੁਆਰੇ ਜਾਣਾ ਸ਼ੁਰੂ ਕਰ ਦਿੱਤਾ ਸੀ। ਉਸ ਵੇਲੇ ਮਿਲਟਰੀ ਅੰਦਰ ਸਿੰਘ ਸਭਾਵਾਂ ਬਣਾਉਣ ਦਾ ਰਿਵਾਜ ਪ੍ਰਚਲਿਤ ਸੀ। ਕੁਹਾਟ ਵਿਖੇ ਭਾਈ ਲਛਮਣ ਸਿੰਘ ਮਿਲਟਰੀ ਸਿੰਘ ਸਭਾ ਦਾ ਸਕੱਤਰ ਨਾਮਜ਼ਦ ਹੋਇਆ ਸੀ। 2 ਸਾਲ ਕੁਹਾਟ ਠਹਿਰਨ ਤੋਂ ਬਾਅਦ ਇਸ ਰਸਾਲੇ ਦਾ ਤਬਾਦਲਾ ਕੋਟੇ ਕਰ ਦਿੱਤਾ ਗਿਆ ਸੀ, ਜਿੱਥੇ ਇਹ ਲਗਾਤਾਰ 3 ਸਾਲ ਰਿਹਾ। ਉਸ ਵੇਲੇ ਕੁਹਾਟ ਸਿੱਖ ਧਾਰਮਿਕ ਸਰਗਰਮੀਆਂ ਦਾ ਤਕੜਾ ਕੇਂਦਰ ਸੀ। ਸਿੰਘ ਸਭਾਵਾਂ ਵੱਲੋਂ ਗੁਰਮਤਿ ਪ੍ਰਚਾਰ ਜ਼ੋਰਾਂ ਨਾਲ ਚੱਲ ਰਿਹਾ ਸੀ। ਪੰਜਾਬ ਤੋਂ ਸਿੱਖ ਪ੍ਰਚਾਰਕ ਅਕਸਰ ਕੋਟੇ ਆਉਂਦੇ ਰਹਿੰਦੇ ਸਨ। ਭਾਈ ਲਛਮਣ ਸਿੰਘ ਨੇਮ ਨਾਲ ਸਿੰਘ ਸਭਾਵਾਂ ਦੇ ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀ ਭਰਦਾ ਸੀ। ਇੱਥੇ ਉਸਦਾ ਝੁਕਾਅ ਪਸੌੜ ਦੀ ਸਿੰਘ ਸਭਾ ਵੱਲ ਹੋ ਗਿਆ ਸੀ। ਜਦੋਂ ਉਹ ਛੁੱਟੀ ਗਿਆ ਤਾਂ ਪਸੌੜ ਜਾ ਕੇ ਭਾਈ ਤੇਜਾ ਸਿੰਘ ਨੂੰ ਮਿਲਿਆ ਅਤੇ ਉਸ ਨਾਲ ਗੁਰਮਤਿ ਵਿਚਾਰਾਂ ਕੀਤੀਆਂ। ਉਸ ਅੰਦਰ ਧਾਰਮਿਕ ਜਜ਼ਬਾ ਹੋਰ ਪਰਪੱਕ ਹੋ ਗਿਆ। ਉਸਨੇ ਗੰਡਾ ਸਿੰਘ ਨਾਇਕ ਬੂਟਾ ਸਿੰਘ ਪਿੰਡ ਕਸੇਲ ਜ਼ਿਲ੍ਹਾ ਅੰਮ੍ਰਿਤਸਰ ਦਫੇਦਾਰ ਸੂਬਾ ਸਿੰਘ ਸਵਾਰ ਸੋਹਣ ਸਿੰਘ ਬਦਨ ਸਿੰਘ ਜਵਾਹਰ ਸਿੰਘ ਅਤੇ ਕੁਝ ਹੋਰਨਾਂ ਅੰਦਰ ਵੀ ਧਾਰਮਿਕ ਲਗਨ ਪੈਦਾ ਕਰ ਦਿੱਤੀ। ਉਹ ਸਾਰੇ ਗੁਰੂ ਘਰ ਦੇ ਨਿਸ਼ਠਾਵਾਨ ਸ਼ਰਧਾਲੂ ਬਣ ਗਏ ਸਨ। ਭਾਈ ਲਛਮਣ ਸਿੰਘ ਦੇ ਇੱਕ ਸਾਥੀ ਸਿਪਾਹੀ ਨੇ ਬਾਅਦ ਵਿੱਚ ਅੰਡੇਮਾਨ ਜੇਲ੍ਹ ਅੰਦਰ ਬੰਗਾਲ ਦੇ ਪ੍ਰਸਿੱਧ ਕ੍ਰਾਂਤੀਕਾਰੀ ਸਚਿੰਦਰ ਨਾਥ ਸਨਿਆਲ ਨੂੰ ਦੱਸਿਆ ਕਿ ਉਹ ਭਾਈ ਲਛਮਣ ਸਿੰਘ ਨੇ ਬਹੁਤ ਪਹਿਲਾਂ ਹੀ ਆਪਣੀ ਰੈਜੀਮੈਂਟ ਵਿੱਚ ਇੱਕ ਛੋਟਾ ਜਿਹਾ ਦਲ ਬਣਾ ਰੱਖਿਆ ਸੀ। ਉਹ ਅਕਸਰ ਇਕੱਠੇ ਹੁੰਦੇ ਰਹਿੰਦੇ ਸਨ, ਜਿੱਥੇ ਗੁਰਮਤਿ ਦੀਆਂ ਕਿਤਾਬਾਂ ਪੜ੍ਹੀਆਂ ਵਿਚਾਰੀਆਂ ਜਾਂਦੀਆਂ ਸਨ ਅਤੇ ਅਨੇਕਾਂ ਵਿਸ਼ਿਆਂ ਉੱਤੇ ਵਿਚਾਰ ਚਰਚਾ ਹੁੰਦੀ ਰਹਿੰਦੀ ਸੀ। ਰੈਜੀਮੈਂਟ ਦੇ ਸਾਰੇ ਸਿਪਾਹੀ ਲਛਮਣ ਸਿੰਘ ਨੂੰ ਬੜਾ ਧਰਮਾਤਮਾ ਅਤੇ ਉੱਚਾ ਸੁੱਚਾ ਸਮਝਦੇ ਸੀ। ਬਜਬਜ ਘਾਟ ਦਾ ਸਾਕਾ ਵਾਪਰਿਆ ਤਾਂ ਸਿੱਖ ਜਗਤ ਅੰਦਰ ਅੰਗਰੇਜ਼ ਸਰਕਾਰ ਵਿਰੁੱਧ ਤਿੱਖਾ ਗੁੱਸਾ ਫੈਲ ਗਿਆ ਸੀ। ਕਾਮਾਗਾਟਾ ਮਾਰੂ ਜਹਾਜ਼ ਅੰਦਰ ਜ਼ਿਆਦਾਤਰ ਮੁਸਾਫਿਰ ਮਾਝਾ ਖੇਤਰ ਦੇ ਹੋਣ ਕਰਕੇ ਮਾਝੇ ਦੇ ਪਿੰਡਾਂ ਅੰਦਰ ਇਸ ਘਟਨਾ ਦਾ ਵੱਧ ਅਸਰ ਹੋਇਆ ਸੀ। ਛੁੱਟੀ ਗਏ ਸਿੱਖ ਫੌਜੀਆਂ ਨੇ ਜਦੋਂ ਆਪਣੇ ਲੋਕਾਂ ਕੋਲੋਂ ਅੰਗਰੇਜ਼ ਸਰਕਾਰ ਦੇ ਇਸ ਵਹਿਸ਼ੀ ਕਾਰੇ ਬਾਰੇ ਸੁਣਿਆ ਤਾਂ ਉਹਨਾਂ ਦੇ ਦਿਲ ਵੀ ਹਲੂਣੇ ਗਏ। ਉਹਨਾਂ ਨੇ ਪਿੰਡਾਂ ਅੰਦਰ ਅਮਰੀਕਾ ਤੋਂ ਆਏ ਗਦਰੀ ਸੰਗਰਾਮੀਆਂ ਦੀ ਚਰਚਾ ਵੀ ਸੁਣੀ। ਛੁੱਟੀ ਤੋਂ ਵਾਪਸ ਆ ਕੇ ਉਹਨਾਂ ਨੇ ਕੁਦਰਤੀ ਤੌਰ 'ਤੇ ਆਪਣੇ ਸਾਥੀ ਸਿਪਾਹੀਆਂ ਨਾਲ ਸਾਰੀ ਜਾਣਕਾਰੀ ਸਾਂਝੀ ਕੀਤੀ। 23ਵੇਂ ਰਸਾਲੇ ਦੇ ਇੱਕ ਸਵਾਰ ਸੁੱਚਾ ਸਿੰਘ ਪਿੰਡ ਚੋਲਾ ਸਾਹਿਬ ਥਾਣਾ ਸਰਹਾਲੀ ਨੇ ਛੁੱਟੀ ਤੋਂ ਵਾਪਸ ਆ ਕੇ ਦੱਸਿਆ ਕਿ ਉਹਨਾਂ ਦੇ ਪਿੰਡ DC ਨੇ ਲੋਕਾਂ ਨੂੰ ਗਦਰੀ ਬਾਗੀਆਂ ਤੋਂ ਦੂਰ ਰਹਿਣ ਦੀ ਹਦਾਇਤ ਕੀਤੀ। ਇਸੇ ਤਰ੍ਹਾਂ ਅਕਤੂਬਰ 1914 ਵਿੱਚ ਪਿੰਡ ਛੁੱਟੀ ਕੱਟਣ ਗਏ ਭਾਈ ਲਛਮਣ ਸਿੰਘ ਦਾ ਵੀ ਗਦਰੀਆਂ ਨਾਲ ਮੇਲ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਉਹ ਉਹਨਾਂ ਨੂੰ ਲਗਾਤਾਰ ਮਿਲਦਾ ਗਿਲਦਾ ਰਹਿੰਦਾ ਸੀ। ਇਸੇ ਪ੍ਰਕਾਰ ਭਾਈ ਰਣਧੀਰ ਸਿੰਘ ਜੀ ਵੀ ਕੁਝ ਸਿੱਖ ਪਲਟਣਾ ਅੰਦਰ ਸਿੱਖੀ ਸੇਵਕੀ ਸੀ। ਰਾਵਲਪਿੰਡੀ ਵਿਖੇ ਭਾਈ ਕਿਸ਼ਨ ਸਿੰਘ ਗਜਗੜ ਉਹਨਾਂ ਨਾਲ ਲਗਾਤਾਰ ਚਿੱਠੀ ਪੱਤਰ ਕਰਦੇ ਰਹਿੰਦੇ ਸਨ। ਭਾਈ ਕਿਸ਼ਨ ਸਿੰਘ ਨੇ ਗਦਰ ਦੀ ਅਸਫਲਤਾ ਤੋਂ ਬਾਅਦ ਗਦਾਰਾਂ ਅਤੇ ਟਾਊਟਾਂ ਨੂੰ ਸੋਧੇ ਲਾਉਣ ਲਈ ਬੱਬਰ ਅਕਾਲੀ ਲਹਿਰ ਦੀ ਸਥਾਪਨਾ ਵਿੱਚ ਮੋਹਰੀ ਰੋਲ ਨਿਭਾਇਆ ਸੀ, ਜਿਸ ਬਦਲੇ ਉਹਨਾਂ ਨੂੰ ਫਾਂਸੀ ਲਾ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਅੰਬਾਲਾ ਵਿਖੇ ਤੈਨਾਤ 36ਵੇਂ ਜੈਕਬਜ ਹੌਰਸ ਅਤੇ 8ਵੇਂ ਹਟਜ਼ਨਸ ਹੋਰਸ ਵਿੱਚ ਵੀ ਭਾਈ ਸਾਹਿਬ ਜੀ ਦੇ ਕੁਝ ਸ਼ਰਧਾਲੂ ਸਨ। ਇਹਨਾਂ ਵਿੱਚੋਂ ਦਫੇਦਾਰ ਮਾਨ ਸਿੰਘ ਮੁਕੱਦਮੇ ਦੌਰਾਨ ਭਾਈ ਸਾਹਿਬ ਦੇ ਬਚਾਓ ਪੱਖ ਦਾ ਗਵਾਹ ਬਣ ਕੇ ਭੁਗਤਿਆ ਸੀ। ਅੱਜ ਅਸੀਂ ਤੂਫਾਨਾਂ ਦਾ ਸ਼ਾਹ ਸਵਾਰ ਸ਼ਹੀਦ ਕਰਤਾਰ ਸਿੰਘ ਸਰਾਭਾ ਕਿਤਾਬ ਦੇ 232 ਪੰਨੇ ਪੜ੍ਹ ਚੁੱਕੇ ਹਾਂ। ਬਾਕੀ ਦੀ ਕਿਤਾਬ ਅਸੀਂ ਅਗਲੇ ਭਾਗ ਵਿੱਚ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।